ਸਤਿ ਸ਼੍ਰੀ ਅਕਾਲ ਐਂਡ ਵੈਲਕਮ ਟੂ ਮਾਈ YouTube ਚੈਨਲ ਹਿਸਟਰੀ ਐਂਡ ਟੈਕ। ਸੋ ਅੱਜ ਦੇ ਇਸ ਐਪੀਸੋਡ ਦੇ ਵਿੱਚ ਆਪਾਂ ਕੁਝ ਇੰਟਰਸਟਿੰਗ ਚੀਜ਼ਾਂ, ਇੰਟਰਸਟਿੰਗ ਫੈਕਟਸ ਦੇ ਬਾਰੇ ਜਾਣਕਾਰੀ ਲਵਾਂਗੇ। ਸੋ ਵੀ ਵਿਲ ਡਿਸਕਸ ਅਬਾਊਟ ਟੌਪ 5 ਫੈਕਟਸ ਔਰ ਟੌਪ 5 ਇਨੋਵੇਸ਼ਨਸ ਜਿਨ੍ਹਾਂ ਨੇ ਕਿ ਸਾਡੇ ਲਾਈਫ ਦੇ ਵਿੱਚ ਇੰਨਾ ਜ਼ਿਆਦਾ ਪ੍ਰਭਾਵ ਪਾਇਆ, ਇੰਨਾ ਜ਼ਿਆਦਾ ਦੇ ਮੇਡ ਆਰ ਲਾਈਫ ਸੋ ਈਜ਼ੀਅਰ, ਸੋ ਇੰਪੈਕਟਫੁਲ ਦੈਟ we cannot just ignore it। ਉਹਨਾਂ ਨੂੰ ਆਪਾਂ ਇਗਨੋਰ ਨਹੀਂ ਕਰ ਸਕਦੇ ਬਿਕੋਜ਼ देयर contribution has been so much। So fifth number ਤੇ ਆਉਂਦਾ ਹੈ ਸਾਡਾ technical frameworks and app connectivity। So if you see the apps before 2005 or 6, ਉਸ ਤੋਂ ਪਹਿਲਾਂ ਜਿਹੜੀਆਂ apps ਚੱਲਦੀਆਂ ਸੀਗੀਆਂ ਬਹੁਤ ਹੀ basic apps ਹੁੰਦੀਆਂ ਸੀ। So there was not a concept of applications in mobile phone, ਸਿਰਫ ਸਾਡੀਆਂ web applications ਹੁੰਦੀਆਂ ਸੀ ਜਿਵੇਂ ਕਿ amazon.com। ਅਗਰ ਤੁਸੀਂ ਦੇਖੋ ਕਿ ਆਨਲਾਈਨ ਉਹਨਾਂ ਦਾ ਇੰਟਰਫੇਸ ਹੁੰਦਾ ਸੀਗਾ ਤੇ everything was done based on web transactions। but ਜਦੋਂ ਕਿ ਸਾਡੇ ਸਮਾਰਟਫੋਨਸ ਆਏ ਵਿਦ ਦੀ ਲਾਂਚ ਆਫ ਆਈਫੋਨ ਐਂਡ ਉਸ ਤੋਂ ਬਾਅਦ ਜਿਹੜੇ ਕਿ ਸਾਡੇ ਟੈਕਨੀਕਲ ਫਰੇਮਵਰਕਸ ਆਏ ਜਿਵੇਂ ਕਿ ਰਿਐਕਟ ਹੋ ਗਿਆ, ਸਾਡੇ ਐਂਡਰੋਇਡ ਸਟੂਡੀਓਜ਼ ਹੋ ਗਏ, ਸਾਡੇ ਜਿਹੜੇ ਪਾਵਰਫੁਲ ਜਿਹੜੇ ਕਿ SDKs ਹੁੰਦੇ ਆ, ਐਂਡ ਨਾਓ ਵੀ ਹੈਵ ਐਪਲੀਕੇਸ਼ਨਸ ਲਾਈਕ ਉਬਰ, ਇੰਸਟਾਗ੍ਰਾਮ, ਫੇਸਬੁੱਕ, WhatsApp, any type of connectivity, any type of thing। ਅਗਰ ਤੁਸੀਂ ਚਾਹੁੰਦੇ ਹੋ ਕਿ ਓਕੇ देयर शुड बी एन ऐप, ਇੱਕ ਐਪ ਬਣਨੀ ਚਾਹੀਦੀ ਹੈ ਇਦਾਂ ਦੀ, ਤਾਂ ਉਹ ਸਰਵਿਸਿਜ਼ ਸਾਡੇ ਕੋਲ ਪ੍ਰੋਵਾਈਡਡ। ਸੋ ਫੋਰਥ ਨੰਬਰ ਤੇ ਆਉਂਦਾ ਹੈ ਸਾਡਾ ਗੇਮਿੰਗ ਇੰਡਸਟਰੀ ਪਲਸ ਗ੍ਰਾਫਿਕਲ ਪ੍ਰੋਸੈਸਿੰਗ ਯੂਨਿਟਸ, ਬਿਕੋਜ਼ ਇਹ ਦੋਨੋਂ ਸੈਪਰੇਟ ਨਹੀਂ ਕੀਤੇ ਜਾ ਸਕਦੇ। ਸੋ ਕੀ ਹੋਇਆ ਕਿ ਸੋਨੀ ਨੇ ਜਦੋਂ ਪਲੇਸਟੇਸ਼ਨ ਆਪਣਾ ਲਾਂਚ ਕੀਤਾ, ਦੈਨ देयर वर ਐਕਸਬਾਕਸ, ਮਾਈਕਰੋਸਾਫਟ ਦੁਆਰਾ ਲਾਂਚ ਕੀਤਾ ਗਿਆ, ਐਂਡ ਦੈਨ ਥੀਸ ਟੂ ਕੰਸੋਲਸ वर ਸੋ ਪਾਵਰਫੁਲ ਦੈਟ ਜਿਹੜੀਆਂ ਕਿ ਇਹਨਾਂ ਤੇ ਗੇਮਸ ਚਲਾਉਂਦੇ ਸੀਗੇ ਉਹ ਦੇ ਵਰ ਹੈਵਿੰਗ ਦੋ ਲਾਈਫ ਲੌਂਗ ਐਕਸਪੀਰੀਐਂਸਿਸ ਜਿਹੜੇ ਕਿ ਯੂਜ਼ਰਸ ਨੂੰ ਕਾਫੀ ਬੈਟਰ ਲੱਗਦੇ ਸੀ ਇਨ ਟਰਮਸ ਆਫ ਕੁਆਲਿਟੀ, ਇਨ ਟਰਮਸ ਆਫ ਗੇਮ ਪਲੇ, ਐਂਡ ਇਟ ਕ੍ਰੀਏਟਡ ਅਨਦਰ ਗੇਮਿੰਗ ਇੰਡਸਟਰੀ ਜੋ ਕਿ ਇੱਕ ਐਪ ਹੈਗੀ, ਅਗਰ ਤੁਸੀਂ ਸੁਣਿਆ ਹੋਣਾ, ਟਵਿਚ ਐਪ ਇਜ਼ ਦੇਅਰ। ਸੋ ਉਹਦੇ ਤੇ ਗੇਮਰਸ ਜਿਹੜੇ ਹੈਗੇ ਉਹ ਕਨੈਕਟ ਕਰਦੇ ਐਂਡ ਦੈਨ ਦੇ ਪਲੇ, ਦੈਨ ਦੇ ਡਿਸਕਸ। ਹੁਣ ਅੱਜ ਕੱਲ੍ਹ ਸਟਰੀਮਿੰਗ ਦਾ ਬੜਾ ਟ੍ਰੈਂਡ ਹੈਗਾ, ਲੋਕੀ ਸਟਰੀਮਸ ਦੇਖਦੇ ਹਨ YouTube ਐਂਡ ਐਵਰੀਥਿੰਗ। ਸੋ ਵੀ ਕੈਨ ਸੇ ਦੈਟ ਕਿ ਜਦੋਂ ਆਪਾਂ ਆਪਣੇ ਟਾਈਮ ਦੇ ਵਿੱਚ ਕੀ ਹੁੰਦਾ, ਸਾਡੇ ਕੋਲ ਰਿਮੋਟਸ ਹੁੰਦੇ ਸੀਗੇ, ਆਪਾਂ ਮਾਰੀਓ ਕੌਂਟਰ ਵਰਗੀ ਗੇਮਸ ਖੇਡਦੇ ਹੁੰਦੇ ਸੀ, ਰਾਈਟ, ਜਿਹੜੇ ਕਿ ਬਹੁਤ ਹੀ ਬੇਸਿਕ 8 ਬਿਟ ਕੋਡਿੰਗ ਦੇ ਵਿੱਚ ਸਾਡੇ ਗੇਮਸ ਹੁੰਦੇ ਸੀਗੇ। ਬਟ ਹੁਣ ਜਿਹੜਾ ਇਵੋਲੂਸ਼ਨ ਹੈਗੀ ਆ ਬੇਸਡ ਔਨ ਦੀ ਗ੍ਰਾਫਿਕਲ ਪ੍ਰੋਸੈਸਿੰਗ ਯੂਨਿਟ, ਸਾਡਾ ਗੇਮਿੰਗ ਇੰਡਸਟਰੀ ਇੱਕ ਬਹੁਤ ਵਾਈਡ ਇੱਕ ਕਨੈਕਟਡ ਚੈਨਲ ਬਣ ਚੁੱਕਾ ਹੈਗਾ ਡਿਫਰੈਂਟ ਗੇਮਸ ਦਾ, ਡਿਫਰੈਂਟ ਪਲੇਟਫਾਰਮਸ ਦਾ। Okay, so we cannot ignore it, we cannot say ਕਿ ਇਹ ਅਬ ਸਾਡੀ part and parcel of life ਨਹੀਂ ਹੈਗਾ, ਇਹ ਸਾਡਾ ਹੈਗਾ, then there has been a significant impact। ਥਰਡ ਨੰਬਰ ਤੇ ਆਉਂਦਾ ਹੈਗਾ ਸਾਡਾ ਵਾਈਫਾਈ, ਪੋਰਟੇਬਲ ਡਿਵਾਈਸਿਸ ਜਾਂ ਮੋਬਾਈਲ ਫੋਨਸ ਇੰਕਲੂਡਿੰਗ 5G ਕਨੈਕਟੀਵਿਟੀ। ਸੋ ਇਫ ਵੀ ਗੱਲ ਕਰੀਏ, ਸੋ why I have considered this as a suit, why I have considered this as a combination, because ਤੁਹਾਨੂੰ ਵਾਈਫਾਈ ਕਨੈਕਟੀਵਿਟੀ ਜਿਹੜੀ ਹੈਗੀ ਤੁਹਾਨੂੰ ਇੱਕ ਜ਼ਰੀਆ ਦਿੰਦੀ ਹੈਗੀ ਆ ਇੰਟਰਨੈਟ ਦੇ ਨਾਲ ਕਨੈਕਟ ਕਰਨ ਦਾ ਵਾਇਰਲੈਸਲੀ, ਐਂਡ ਯੂ ਕੈਨ ਰੋਮ ਅਰਾਊਂਡ ਇਨ ਯੂਰ ਹਾਊਸ। ਤੁਸੀਂ ਕਾਲਸ ਦੇ ਨਾਲ ਕਨੈਕਟਡ ਰਹਿੰਦੇ ਹੋ, ਯੂ ਆਰ ਅਵੇਲੇਬਲ, ਐਂਡ ਦੇਅਰ ਇਜ਼ ਸਿਕਿਉਰਿਟੀ ਪਰਪਸਿਸ ਆਲਸੋ। ਦ ਫੋਨ ਕਨੈਕਟੀਵਿਟੀ ਇਜ਼ ਵੈਰੀ ਗੁੱਡ। ਸੋ ਵੀ ਹੈਵ ਸੀਨ ਦੈਟ ਕਿ ਫੋਨਸ ਹੈਵ ਆਲਸੋ ਡਿਵੈਲਪਡ ਇਨ ਦ ਸੇਮ ਪੇਸ। ਫੋਨਸ ਜਿਹੜੇ ਹੈਗੇ ਆ ਉਹ ਅੱਜ ਕੱਲ੍ਹ ਐਂਡਰੋਇਡ, ਆਈਫੋਨ ਕਾਫੀ ਜ਼ਿਆਦਾ ਵੇਰੀਐਂਟਸ ਦੇ ਵਿੱਚ ਅਵੇਲੇਬਲ ਹੈਗੇ ਵਿਦ ਸਟੇਟ ਆਫ ਦੀ ਆਰਟ ਪ੍ਰੋਸੈਸਰ, ਜਿਹੜੇ ਕਿ ਕਾਫੀ ਫਾਸਟ ਪ੍ਰੋਸੈਸਰਸ ਹੈਗੇ, ਜਿਹੜੇ ਤੁਹਾਡੇ ਐਪਲੀਕੇਸ਼ਨਸ ਚਲਾਉਂਦੇ ਹੈਗੇ। ਤੁਸੀਂ ਮੋਬਾਈਲ ਗੇਮਿੰਗ ਸੁਣਿਆ ਹੋਣਾ, ਕਾਫੀ ਜ਼ਿਆਦਾ ਪਪੂਲਰ ਹੈ। ਤਾਂ ਦੈਨ ਇਟ ਹੈਜ਼ ਬਿਕਮ ਅ ਡਿਵਾਈਸ which is capable of running almost all of the things। ਸੈਕਿੰਡ ਨੰਬਰ ਤੇ ਆਉਂਦਾ ਹੈਗਾ ਕਲਾਊਡ ਕੰਪਿਊਟਿੰਗ। ਸੋ ਸਾਨੂੰ ਕਲਾਊਡ ਦੇ ਵਿੱਚ ਕੀ ਪਤਾ ਲੱਗਦਾ ਹੈਗਾ, ਓਬਵੀਅਸਲੀ ਮੋਸਟ ਆਫ ਯੂ ਹੈਵ ਹਰਡ ਅਬਾਊਟ ਐਪਲ ਕਲਾਊਡ ਕੀ ਹੁੰਦਾ ਹੈ। ਸੋ ਤੁਹਾਨੂੰ ਇੱਕ ਸਟੋਰੇਜ ਮਿਲਦੀ ਹੈ ਜਿਹਦੇ ਤੋਂ ਤੁਸੀਂ ਵਾਈਫਾਈ ਦੇ ਥਰੂ ਤੁਸੀਂ ਆਪਣੇ ਫੋਟੋਜ਼ ਅਪਲੋਡ ਕਰ ਸਕਦੇ ਹੋ। ਬਟ ਹਾਊ ਇਟ ਇਜ਼ ਇੰਪੈਕਟਿੰਗ ਆਵਰ ਡਿਵੈਲਪਰਸ ਇੰਡਸਟਰੀ, ਸਾਡੇ ਕੀ ਡਿਵੈਲਪਮੈਂਟ ਦੇ ਵਿੱਚ ਕਿੱਦਾਂ ਕੰਮ ਆਉਂਦੀ ਹੈ। ਕਲਾਊਡ ਕੰਪਿਊਟਿੰਗ ਤੁਹਾਨੂੰ ਕੀ ਦਿੰਦਾ, ਇਟ ਗਿਵਸ ਯੂ ਆਪਸ਼ਨਸ ਟੂ ਰਨ ਯੂਰ ਓਨ ਇੰਸਟੈਂਸਸ। ਤੁਸੀਂ ਆਪਣੀ ਮਸ਼ੀਨ ਬਾਏ ਕਰਦੇ ਹੋ ਐਂਡ ਯੂ ਪੇ ਪਰ ਯੂਜ਼। ਤਾਂ ਉਹ ਇੱਕ ਜਿਹੜਾ ਹੈਗਾ ਪੇ ਪਰ ਯੂਜ਼, ਤੁਹਾਡੀ ਜਿਹੜੀ ਟਰਮਨੋਲੋਜੀ ਹੈਗੀ ਉਹਨੇ ਸਾਨੂੰ ਬਹੁਤ ਬੈਨੀਫਿਟ ਕੀਤਾ। ਹਿਊਜ ਕੰਪਨੀਜ਼ ਜਿਹੜੀਆਂ ਹੈਗੀਆਂ ਉਹਨਾਂ ਦੇ ਕੋਲ ਰਿਸੋਰਸਿਸ ਬਹੁਤ ਜ਼ਿਆਦਾ ਨੇ ਕਿ ਦੇ ਕੈਨ ਆਫਰ ਯੂ ਗੁੱਡ ਮਸ਼ੀਨਸ ਐਟ ਅ ਵੈਰੀ ਗੁੱਡ, ਫਸਟ ਆਫ ਆਲ ਵੈਰੀ ਅਫੋਰਡੇਬਲ ਰੇਟਸ, ਐਂਡ ਤੁਹਾਨੂੰ ਫੀਚਰਸ ਬਹੁਤ ਜ਼ਿਆਦਾ ਅਵੇਲੇਬਲ ਕਰਾਉਂਦੇ। ਹੁਣ ਜਿਵੇਂ ਕਿ ਆਈ ਹੈਵ ਵਰਕਡ ਔਨ ਗੂਗਲ ਕਲਾਊਡ ਪਲੇਟਫਾਰਮ, ਤੇ ਉਹ ਕੀ ਕਰਦਾ, ਉਹ ਤੁਹਾਨੂੰ ਬਹੁਤ ਜ਼ਿਆਦਾ ਸਰਵਿਸਿਜ਼ ਦਾ ਇੱਕ ਬੰਡਲ ਦਿੰਦਾ ਸੋ ਦੈਟ ਕਿ ਤੁਸੀਂ I would say ਕਿ ਅਨਲਿਮਿਟਿਡ ਅਮਾਊਂਟ ਆਫ ਡੇਟਾ ਤੁਸੀਂ ਸਟੋਰ ਕਰ ਸਕਦੇ ਹੋ, ਬਿਕੋਜ਼ ਕੰਪਨੀਜ਼ ਦਾ ਜਿਹੜਾ ਡੇਟਾ ਹੁੰਦਾ ਹੈ ਇਟ ਗੋਜ਼ ਇਨਟੂ ਟੈਰਾਬਾਈਟਸ, ਪੈਟਾਬਾਈਟਸ ਆਫ ਡੇਟਾ, ਤੇ ਉਸ ਚੀਜ਼ ਨੂੰ ਹੈਂਡਲ ਕਰਨਾ ਵੈਰੀ ਸੀਮਲੈਸਲੀ, ਉਹਨੂੰ ਰਿਟਰੀਵ ਕਰਨਾ, ਉਹਨੂੰ ਯੂਜ਼ ਕਰਨਾ
through your internet, through everything requires a lot of ਕਲਾਊਡ ਡਿਵੈਲਪਮੈਂਟ। ਤੁਹਾਡੇ ਪ੍ਰੋਜੈਕਟਸ, ਤੁਹਾਡੇ ਪ੍ਰੋਡਕਟਸ ਜਿਹੜੇ ਹੈਗੇ ਆ ਉਹ ਬਹੁਤ ਜ਼ਿਆਦਾ ਸਿੰਕਰੋਨਾਈਜ਼ਡ ਹੋਣੇ ਚਾਹੀਦੇ ਆ, ਸੋ ਦੈਟ ਦ ਐਂਡ ਯੂਜ਼ਰ ਕੈਨ ਯੂਜ਼ ਇਟ ਵੈਰੀ ਈਜ਼ੀਲੀ। ਲੈਟਸ ਅੰਡਰਸਟੈਂਡ ਦ ਥਿਊਰੀ। ਓਕੇ, ਜਿਵੇਂ ਕਿ ਤੁਸੀਂ ਸਕਰੀਨ ਤੇ ਦੇਖ ਸਕਦੇ ਹੋ ਕਿ ਵੀ ਹੈਵ SQL। ਸੋ ਫਸਟ ਕਮਾਂਡ ਹੈਗੀ ਆਪਣੇ ਕੋਲ ਇਨਸਰਟ ਇਨਟੂ। ਲੈਟਸ ਅੰਡਰਸਟੈਂਡ ਦ ਐਗਜ਼ਾਮਪਲ ਆਫ ਸਟੂਡੈਂਟ ਰਿਕਾਰਡ। ਤੁਸੀਂ ਕਰਦੇ ਹੋ ਕਿ ਇੱਕ ਸਟੂਡੈਂਟ ਰਿਕਾਰਡ ਬਣਾਉਂਦੇ ਹੋ, ਵੈਨ ਦੇਰ ਇਜ਼ ਅ ਨਿਊ ਸਟੂਡੈਂਟ ਕਮਿੰਗ ਇਨ, ਤਾਂ ਦੈਨ ਵਟ ਯੂ ਡੂ ਇਜ਼ ਕਿ ਯੂ ਐਡ ਅ ਨਿਊ ਰੋ ਇਨਟੂ ਇਟ, ਐਂਡ ਉਸ ਤੋਂ ਬਾਅਦ ਕੀ ਹੁੰਦਾ ਹੈ ਕਿ ਦੈਨ ਦ ਰਿਕਾਰਡ ਗੈਟਸ ਅਪੈਂਡਡ। ਉਹ ਇੱਕ ਰਿਕਾਰਡ ਜਿਹੜਾ ਹੈਗਾ ਨੀਚੇ ਜੁੜ ਜਾਂਦਾ ਹੈ, ਠੀਕ ਹੈ। ਸੋ ਦੈਟ ਮੀਨਸ ਕਿ ਯੋਰ ਡੇਟਾ ਇਜ਼ ਨਾਟ ਸਮਥਿੰਗ ਵਿਚ ਇਜ਼ ਪਰਮਾਨੈਂਟ, ਤੇ ਉਹ ਟ੍ਰਾਂਜੀਐਂਟ, ਉਹ ਚੇਂਜ ਹੁੰਦਾ ਰਹਿੰਦਾ ਹੈ ਡੇਟਾ, ਠੀਕ ਹੈ। ਸੋ ਦੈਟ ਇਜ਼ ਫਸਟ ਥਿੰਗ ਯੂ ਹੈਵ ਟੂ ਅੰਡਰਸਟੈਂਡ। ਤੇ ਇਨਸਰਟ ਇਨਟੂ ਕੀ ਕਰਦਾ ਹੈ? ਇਨਸਰਟ ਇਨਟੂ ਲੈਟਸ ਯੂ ਐਡ ਅ ਨਿਊ ਰੋ ਵੈਲਿਊ ਇਨਟੂ ਅ ਡੇਟਾਬੇਸ ਟੇਬਲ, ਠੀਕ ਹੈ। ਤਾਂ ਹੁਣ ਇੱਥੇ ਆਪਾਂ ਕੁਝ ਨਿਮੋਨਿਕਸ, ਜਿੱਦਾਂ ਕਿ ਸਕਰੀਨ ਤੇ ਤੁਸੀਂ ਦੇਖ ਸਕਦੇ ਹੋ, ਵੀ ਹੈਵ ਰਿਟਨ ਵਾਟ, ਵੇਅਰ ਐਂਡ ਵਿਚ। ਤਾਂ ਇਹ ਚੀਜ਼ ਕੀ ਹੁੰਦੀ ਹੈ ਤੁਹਾਨੂੰ ਅੰਡਰਸਟੈਂਡ ਕਰਨ ਲਈ ਕਿ ਵਾਟ ਆਰ ਅ ਕਾਈਂਡ ਆਫ ਅ ਹੈਕ ਇਨਟੂ ਅ ਨੋਲੇਜ, ਕਿ ਤੁਸੀਂ ਇਹਦਾ ਬਾਕਸਿਸ ਦੇ ਉੱਤੇ ਯਾਦ ਕਰ ਸਕਦੇ ਹੋ ਕਿ ਇਹਦੇ 'ਚ ਕੀ ਹੁੰਦਾ ਹੈ। ਯੂ ਕੈਨ ਆਸਕ ਯੋਰਸੈਲਫ ਅ ਕੁਐਸਚਨ ਇਫ ਯੂ ਡੋਂਟ ਰਿਮੈਂਬਰ ਦ ਥਿੰਗਸ। ਤੁਸੀਂ ਕੁਐਸਚਨ ਪੁੱਛਣਾ ਹੈ ਕਿ ਇਨਸਰਟ ਇਨਟੂ ਵਾਟ, ਤਾਂ ਇੱਥੇ ਕੀ ਆਉਂਦਾ ਸਾਡਾ ਟੇਬਲ ਨੇਮ, ਓਕੇ। So that means कि you have to insert something into a table, क्योंकि एक entity होएगी, table होएगी जिहदे तुसी row add करोगे। तो then उस तो बाद आंदा है कि where। Now where you have to add it, so it will be kind of column names, okay, ठीक है। So you have to add a data into a table। किथे add करना हैगा? एक particular column। ਹੁਣ ਉਸ ਤੋਂ ਬਾਅਦ ਆਉਂਦਾ ਹੈ ਕਿ ਪਰਟੀਕੂਲਰ ਕਾਲਮ ਦੇ ਵਿੱਚ ਕੀ ਚੀਜ਼ ਐਡ ਕਰੋਗੇ, ਵਿਚ ਥਿੰਗਸ ਹੈਵ ਟੂ ਬੀ ਐਡਿਡ। ਉਹ ਆਉਂਦੀਆਂ ਹੈਗੀਆਂ ਸਾਡੇ ਵੈਲਿਊਜ਼, ਠੀਕ ਹੈ। ਸੋ ਦੈਨ ਜਿੰਨੇ ਕਾਲਮਸ ਹੋਣਗੇ ਉਨੀਆਂ ਵੈਲਿਊਜ਼ ਤੁਸੀਂ ਮੈਕਸਿਮਮ ਐਂਟਰ ਕਰ ਸਕਦੇ ਹੋ, ਠੀਕ ਹੈ। ਸੋ ਥੀਸ ਵਿਲ ਬੀ ਵੈਲਿਊਜ਼। ਸੋ ਇਹਦਾ ਐਗਜ਼ਾਮਪਲ ਕੀ ਹੋਏਗਾ? ਸੋ ਵੀ ਵਿਲ ਰਾਈਟ ਇਨਸਰਟ ਇਨਟੂ ਅ ਕਾਲਮ ਨੇਮ ਦੈਟ ਸੇ ਕਿ ਸਾਡੇ ਕੋਲ ਕੀ ਸੀਗਾ, ਮੰਥਲੀ ਐਕਸਪੈਂਸਿਸ, ਓਕੇ। ਸੋ ਇਸ ਤੋਂ ਬਾਅਦ ਆਪਣੇ ਕੋਲ ਕੀ ਆਉਂਦਾ ਹੈਗਾ? ਸੋ ਹੇਅਰ ਯੂ ਹੈਵ ਟੂ ਰਾਈਟ ਦ ਕਾਲਮ ਨੇਮਸ। ਹੁਣ ਦੈਨ ਵੀ ਵਿਲ ਅੰਡਰਸਟੈਂਡ ਕਿਉਂਕਿ ਉੱਥੇ ਕੀ ਸੀਗਾ, ਇੱਕ ਆਈਡੀ ਸੀਗੀ। ਆਈਡੀ ਯੂ ਡੋਂਟ ਹੈਵ ਟੂ ਰਾਈਟ ਕਿਉਂਕਿ ਆਪਾਂ ਪ੍ਰਾਇਮਰੀ ਕੀ ਬਣਾਤੀ ਸੀਗੀ, ਤਾਂ ਆਈਡੀ ਵਿਲ ਬੀ ਸੈਲਫ ਐਡਿਡ ਵੈਨ ਵੀ ਐਡ ਅ ਨਿਊ ਰੋ। ਤਾਂ ਆਈਡੀ ਜਿਹੜੀ ਹੈਗੀ ਉਹ ਆਪਣੇ ਆਪ ਹੀ ਐਡ ਹੋ ਜਾਏਗੀ, ਬਿਕੋਜ਼ ਉਹ ਹੈਗੀ ਹੈ ਇੱਕ ਇੰਕਰੀਮੈਂਟਲ ਚੇਂਜ। ਜਦੋਂ ਵੀ ਤੁਸੀਂ ਕੁਝ ਨਵਾਂ ਟ੍ਰਿਗਰ ਕਰਦੇ ਹੋ, ਇਨਸਰਟ ਕਰਦੇ ਹੋ, ਤਾਂ ਆਟੋਮੈਟਿਕਲੀ ਤੁਹਾਡੀ ਆਈਡੀ ਬਣ ਜਾਂਦੀ ਹੈ, ਠੀਕ ਹੈ। ਸੋ ਆਈ ਵਿਲ ਐਡ ਅ ਨਿਊ ਪ੍ਰੋਡਕਟ, ਤੇ ਵੈਲਿਊਜ਼ ਕੀ ਆਉਗੀਆਂ? ਸੋ ਲੈਟਸ ਸੇ ਵੈਲਿਊਜ਼ ਕੈਨ ਬੀ ਨੰਬਰ ਆਫ, ਹੁਣ ਆਪਾਂ ਇੱਥੇ ਇੱਕੋ ਵੈਲਿਊ ਲੈਟਸ ਸੇ ਐਡ ਕਰਦੇ ਹਾਂ। ਸੋ ਵੀ ਕੈਨ ਐਡ ਸਮ ਕਾਈਂਡ ਆਫ ਬਿਸਕਿਟਸ, ਓਕੇ। ਸੋ ਇਹ ਸਾਡੀ ਕੁਐਰੀ ਹੋ ਜਾਏਗੀ। ਸੋ ਦਿਸ ਵਿਲ ਐਕਚੁਅਲੀ ਐਂਟਰ ਅ ਵੈਲਿਊ ਇਨਟੂ ਅ ਡੇਟਾਬੇਸ, ਜੋ ਕਿ ਆਪਾਂ ਦੇਖਾਂਗੇ ਇਨ ਦ ਨੈਕਸਟ ਸੈਕਸ਼ਨ ਆਫ ਦਿਸ ਵੀਡੀਓ। ਤਾਂ ਨਲ ਵੈਲਿਊਜ਼ ਕੀ ਹੁੰਦਾ ਹੈ ਕਿ ਲੈਟਸ ਸੇ ਕਿ ਤੁਹਾਡੇ ਕੋਲ ਕੁਝ ਡੇਟਾ ਅਵੇਲੇਬਲ ਹੈ ਜਿਹੜਾ ਤੁਸੀਂ ਐਡ ਕਰਨਾ ਚਾਹੁੰਦੇ ਹੋ, ਠੀਕ ਹੈ। ਲੈਟਸ ਸੇ ਯੂ ਹੈਵ ਅ ਡੇਟਾਬੇਸ, ਤੇ ਤੁਸੀਂ ਇੱਥੇ ਇੱਕ ਚੀਜ਼ ਐਡ ਕੀਤੀ, ਇੱਥੇ ਇੱਕ ਚੀਜ਼ ਐਡ ਕੀਤੀ। ਹੇਅਰ ਯੂ ਡੋਂਟ ਨੋ ਐਨੀ ਡੇਟਾ, ਓਕੇ। ਸੋ ਤੁਸੀਂ ਤੁਹਾਨੂੰ ਇਹਦੇ 'ਚ ਜਿਹੜਾ ਹੈਗਾ ਆਹ ਚੀਜ਼ ਹੈਗੀ ਆ, ਇਹ ਡੇਟਾ ਦਾ ਯੂ ਹੈਵ ਨੋ ਆਈਡੀਆ, ਓਕੇ। ਸੋ ਲੈਟਸ ਸੇ ਆਧਾਰ ਡੇਟਾ ਹੈਗਾ, ਹੈ ਨਾ। ਲੈਟਸ ਸੇ ਕਿ ਕਿਸੇ ਬੰਦੇ ਦਾ ਘਰ ਨਹੀਂ ਹੈਗਾ, ਸੋ ਹੀ ਵਿਲ ਨਾਟ ਹੈਵ ਅ ਪਰਮਾਨੈਂਟ ਐਡਰੈਸ। ਤਾਂ ਤੁਸੀਂ ਕਰ ਸਕਦੇ ਹੋ, ਤੁਸੀਂ ਉੱਥੇ ਕੀ ਕਰੋਗੇ? ਯੂ ਵਿਲ ਨਾਟ ਐਂਟਰ ਐਨੀਥਿੰਗ, ਠੀਕ ਹੈ। ਸੋ ਦੈਟ ਵਿਲ ਬੀ ਅ ਬਲੈਂਕ ਕਾਲਮ, ਓਕੇ, ਜਿਹਨੂੰ ਆਪਾਂ ਕਹਿੰਦੇ ਹਾਂ ਨਲ ਵੈਲਿਊਜ਼, ਠੀਕ ਹੈ। ਸੋ ਨਲ ਵੈਲਿਊਜ਼ ਕੀ ਹੁੰਦੀਆਂ ਕਿ ਵੀ ਡੋਂਟ ਨੋ ਕਿ is there what is the value of the record, what is value of the record, ਜਾਂ ਫਿਰ the record value is unknown, because at the time of entry you don't know, maybe later on ਜਦੋਂ ਕਿ ਬੰਦੇ ਦਾ ਘਰ ਬਣ ਜਾਂਦਾ ਤਾਂ then he will add his own house, ਤਾਂ ਉਹ ਅਪਡੇਟ ਕਰਾਏਗਾ। ਰਿਮੈਂਬਰ ਦ ਵਰਡ ਅਪਡੇਟ, ਠੀਕ ਹੈ। ਸੋ till that point of time ਉਹ ਕੀ ਹੋਏਗਾ, ਇੱਕ ਨਲ ਵੈਲਿਊ ਹੋਏਗੀ। ਵਾਈ ਇਟ ਇਜ਼ ਇੰਪੋਰਟੈਂਟ ਟੂ ਅੰਡਰਸਟੈਂਡ ਦਿਸ, ਕਿਉਂਕਿ ਸਾਡੇ ਕੋਲ ਕਈ ਪੋਰਸ਼ਨਸ ਇੱਦਾਂ ਹੁੰਦੇ ਕਿ ਮੈਜੋਰਿਟੀ ਜਿਹੜੀਆਂ ਹੁੰਦੀਆਂ ਉਹ ਨਲ ਵੈਲਿਊਜ਼ ਆ ਜਾਂਦੀਆਂ, ਠੀਕ ਹੈ। ਤਾਂ ਦੈਨ ਆਪਰੇਸ਼ਨਸ ਔਨ ਦੈਮ ਬਿਕਮਸ ਕੁਆਇਟ ਟ੍ਰਿਕੀ। ਜਿਵੇਂ ਕਿ ਆਪਣੇ ਕਾਊਂਟ ਆਪਰੇਸ਼ਨਸ ਹੁੰਦੇ ਆ, ਅਗਰ ਲੈਟਸ ਸੇ ਲੇਟਰ ਔਨ ਕਿ ਆਪਾਂ ਟੇਬਲ ਦੋ ਜੁਆਇਨ ਕਰਨੇ ਹੈਗੇ, ਡੇਟਾ ਜੁਆਇਨਿੰਗ ਹੁੰਦੀ ਹੈ, ਤਾਂ ਉਹਦੇ ਵਿੱਚ ਕਾਫੀ ਸਾਨੂੰ ਪ੍ਰੋਬਲਮਸ ਆਉਂਦੀਆਂ ਨੇ। ਸੋ ਯੂ ਹੈਵ ਟੂ ਅੰਡਰਸਟੈਂਡ ਕਿ null values are part of your data and you have to write your queries। ਤੁਸੀਂ queries ਲਿਖਣੀ ਹੈਗੇ according to your null values in the data, ਠੀਕ ਹੈ। ਸੋ ਨਾਓ ਅੱਗੇ ਆਪਾਂ ਕੀ ਐਗਜ਼ਾਮਪਲ ਪੜ੍ਹੀ ਸੀਗੀ ਕਿ we will understand the update one। ਸੋ update ਦੇ ਵਿੱਚ ਕੀ ਹੁੰਦਾ ਹੈਗਾ ਕਿ now you have to
update some kind of a value. ਹੁਣ ਉੱਥੇ value ਵੀ ਹੋ ਸਕਦੀ ਹੈ, ਉੱਥੇ null values ਵੀ ਹੋ ਸਕਦੀਆਂ, ਕੁਝ ਪੁਰਾਣੀ value ਹੋ ਸਕਦੀ ਹੈ। let's say your ਮੇਬੀ ਤੁਹਾਡਾ ਐਡਰੈਸ ਜਿਹੜਾ ਸੀਗਾ ਉਹ ਪਹਿਲਾਂ ਕੁਝ ਹੋਰ ਸੀਗਾ, ਨਾਓ ਯੂ ਹੈਵ ਮੂਵ ਟੂ ਅ ਡਿਫਰੈਂਟ ਪਲੇਸ। ਤਾਂ ਤੁਸੀਂ ਕੀ ਕਰੋਗੇ, ਤੁਸੀਂ ਆਪਣਾ ਐਡਰੈਸ ਜਿਹੜਾ ਹੈ ਉਹ ਚੇਂਜ ਕਰਾਓਗੇ, ਤੁਸੀਂ ਅਪਡੇਟ ਕਰਾਓਗੇ, ਬਿਕੋਜ਼ देयर इज अ न्यू ਵੈਲਿਊ ਬਟ ਯੂਰ ਅਦਰ ਡੇਟਾ ਇਜ਼ ਰਿਮੇਨਿੰਗ ਦ ਸੇਮ। ਤੁਹਾਡਾ ਪੂਰਾ ਜਿਹੜਾ ਡੇਟਾ ਹੈਗਾ, ਪੁਰਾਣਾ ਡੇਟਾ ਹੈਗਾ, ਉਹ ਤਾਂ ਸੇਮ ਹੀ ਹੈਗਾ। ਸੋ देयर आर टू ਚੋਇਸਿਸ ਵਿਚ ਯੂ ਕੈਨ ਡੂ ਇਨ ਥੀਸ ਸਿਨੈਰੀਓਜ਼। ਜਾਂ ਤਾਂ ਤੁਸੀਂ ਕੀ ਕਰ ਸਕਦੇ ਹੋ ਕਿ ਯੂ ਕੈਨ ਅਪੈਂਡ, ਓਕੇ। ਸੋ ਨਾਓ ਤੁਸੀਂ ਕੀ ਕਰ ਸਕਦੇ ਹੋ, ਸੋ ਇੱਕ ਡੇਟਾਬੇਸ ਹੈਗਾ, ਜਾਂ ਤਾਂ ਤੁਸੀਂ ਇੱਥੇ ਇੱਕ ਨਿਊ ਰੋ ਲਗਾ ਸਕਦੇ ਹੋ, ਠੀਕ ਹੈ। ਸੋ ਪੁਰਾਣੀ ਵਾਲੀ ਰੋ ਜਿਹੜੀ ਹੈਗੀ ਆ, 올ਡ ਰੋ ਜਿਹੜੀ ਹੈਗੀ, ਉਹਨੂੰ ਤੁਸੀਂ ਇਨਵੈਲੀਡੇਟ ਕਰ ਸਕਦੇ ਹੋ, ਠੀਕ ਹੈ। ਇੱਕ ਕਾਲਮ ਬਣਾ ਸਕਦੇ ਹੋ ਕਿ ਵੈਦਰ ਦਿਸ ਇਜ਼ ਰਾਈਟ ਕਰੈਕਟ ਅਪਡੇਟ ਜਾਂ ਫਿਰ ਨਹੀਂ। ਤਾਂ ਇਹ ਦਾ ਡੇਟਾਬੇਸ ਨੂੰ ਆਪਾਂ ਕੀ ਕਹਿੰਦੇ ਆ, ਲੌਗਸ ਡੇਟਾਬੇਸ, ਠੀਕ ਹੈ। ਸੋ ਇਹ ਕੀ ਹੁੰਦਾ ਹੈ, ਲੌਗਸ ਡੇਟਾਬੇਸ। ਉਹ ਕੀ ਹੁੰਦਾ ਹੈ ਕਿ ਜਿਹੜੇ ਵੀ ਚੇਂਜਸ ਹੁੰਦੇ ਆ ਉਹ ਸਾਡੇ ਕੰਟੀਨਿਊਸਲੀ ਰਿਕਾਰਡ ਕਰਦਾ ਰਹਿੰਦਾ ਹੈ, ਠੀਕ ਹੈ। ਇਟ ਇਜ਼ ਐਕਚੁਅਲੀ ਰਿਕੁਆਇਰਡ ਵੈਨ ਦੇयर ਇਜ਼ ਯੂ ਵਾਂਟ ਟੂ ਅੰਡਰਸਟੈਂਡ ਕਿ ਇੱਕ ਯੂਜ਼ਰ ਦੀ ਜਰਨੀ ਦੇ ਵਿੱਚ ਕਿਹੜੇ ਚੇਂਜਸ ਹੋਏ ਨੇ। ਸੋ ਉਹਦੇ ਵਿੱਚ ਕੀ ਹੁੰਦਾ ਕਿ ਤੁਹਾਨੂੰ ਹਰ ਇੱਕ ਚੇਂਜ ਦਾ ਇੱਕ ਰਿਕਾਰਡ ਰੱਖਣਾ ਪੈਂਦਾ ਹੈ, ਐਂਡ ਦੈਟ ਇਜ਼ ਵੈਰੀ ਇੰਪੋਰਟੈਂਟ ਇਨ ਫਾਈਨੈਂਸ਼ੀਅਲ ਡੇਟਾਬੇਸਿਸ, ਜਾਂ ਕਹਿ ਸਕਦੇ ਹੋ ਕਿ ਜਿੱਥੇ ਤੁਹਾਡੀ ਯੂਜ਼ਰ ਜਰਨੀ ਜਿਹੜੀ ਹੈਗੀ ਬਹੁਤ ਇੰਪੋਰਟੈਂਟ ਹੈਗੀ ਟੂ ਅੰਡਰਸਟੈਂਡ, ਠੀਕ ਹੈ। ਹੁਣ ਇਹਦੇ ਵਿੱਚ ਆਪਾਂ ਗੱਲ ਕਰਾਂਗੇ what. Now we have to update what is the table name. Update table, set the column name, okay. Let's say कि column product is equals to some kind of thing, या फिर ਆਪਾਂ ਜਿਹਦੇ ਚ ਆਪਾਂ ਗੱਲ ਕਰਦੇ ਸੀਗੇ quantity ਦੀ। so let me do one thing, ਇੱਥੇ ਆਪਾਂ ਲਿਖ ਦਿੰਦੇ quantity, ਠੀਕ ਹੈ। so here quantity is equals to, let's say ਆਪਾਂ ਕੀ ਕੀਤਾ, ਪਹਿਲਾਂ 10 ਸੀ quantity, ਆਪਾਂ ਹੁਣ 20 ਕਰਤੀ। now where you have to tell where you want to do this change, ਕਿੱਥੇ change ਹੋਏਗਾ, ਕਿਹੜੇ ਰੋ ਦੇ ਵਿੱਚ change ਹੋਏਗਾ। where id is equals to, let's say 10। ਹੁਣ 10th id ਦੇ ਵਿੱਚ ਜਿਹੜੀ quantity ਹੈਗੀ ਉਹਨੂੰ set ਕੀ ਕਰ ਦਿਓ 20। where ਕਿੱਥੇ ਕਰਨਾ ਹੈਗਾ, what table you have to define, ਆਹ table ਦੇ ਵਿੱਚ। ਤਾਂ table ਕੀ ਹੋਏਗਾ, monthly expenses, okay, and your quantity will be 20 and your id will be 10। so these are the specifiers ਜਿਹਦੇ ਵਿੱਚ ਕਿ ਆਪਾਂ ਇੱਕ ਰੋ ਦੇ ਵਿੱਚ ਪੁਆਇੰਟ ਆਊਟ ਕਰ ਸਕਦੇ ਹਾਂ ਕਿ this value we have to change, ਠੀਕ ਹੈ। so now delete ਦੇ ਵਿੱਚ ਕੀ ਹੋਏਗਾ, let's say ਕਿ ਕੁਝ ਰਿਕਾਰਡ, let's say ਕਿ person ਦਾ ਰਿਕਾਰਡ ਸੀਗਾ, then you say ਕਿ ਮੇਰਾ ਅਕਾਊਂਟ ਡਿਲੀਟ ਕਰਨਾ। for example ਤੁਹਾਡਾ Facebook ਅਕਾਊਂਟ ਸੀਗਾ, and then now you say ਕਿ ਤੁਸੀਂ ਡਿਲੀਟ ਕਰਨਾ, okay। so there is no point of having that information saved in that database ਜਦ ਕਿ person ਜਿਹੜਾ ਚਾਹੁੰਦਾ ਹੈ ਕਿ ਉਹ ਡਿਲੀਟ ਕਰਨਾ ਚਾਹੁੰਦਾ ਹੈ। ਆਲਸੋ देयर इज ਅ ਡੇਟਾ ਕੰਸਰਨਸ, ਡੇਟਾ ਦੇ ਇਸ ਤਰ੍ਹਾਂ ਦੇ ਲਾਜ਼ ਹੈਗੇ ਆ ਕਿ ਇਫ ਯੂ ਸੇ ਯੂਜ਼ਰ ਸੇ ਕਿ ਆਈ ਡੋਂਟ ਵਾਂਟ ਟੂ ਸੇਵ ਮਾਈ ਡੇਟਾ ਇਨ ਦ ਸਿਸਟਮ, ਤੁਹਾਨੂੰ ਡਿਲੀਟ ਕਰਨਾ ਪੈਣਾ ਹੈ। ਸੋ ਦੈਟ ਇਜ਼ ਦ ਰੂਲ ਆਫ ਪ੍ਰਾਈਵੇਸੀ ਆਫ ਦ ਡੇਟਾ, ਠੀਕ ਹੈ। ਪ੍ਰਾਈਵੇਸੀ ਤੁਹਾਨੂੰ ਤੁਹਾਡੇ ਡੇਟਾ ਲਈ ਮੈਂਡੇਟਰੀ ਹੈ, ਠੀਕ ਹੈ। ਤਾਂ ਹੁਣ ਇਹਦੇ ਚ ਆਪਾਂ ਦੇਖਾਂਗੇ delete from what, delete from table name, okay, from which table we have to delete, where। so delete from table name, let's say monthly expenses, where id is equals to this। now you have to tell where, from where you have to delete the data। अगर ਤੁਸੀਂ id specify ਨਹੀਂ ਕਰੋਗੇ ਤਾਂ then you have your whole data will be deleted, but ਤੁਹਾਡਾ ਜਿਹੜਾ ਟੇਬਲ ਹੈਗਾ ਉਹ ਪਿਆ ਰਹੇਗਾ। so now you have to understand the difference between delete and drop। drop ਕੀ ਕਰਦਾ ਹੈ ਕਿ ਤੁਹਾਡਾ ਟੇਬਲ delete ਕਰਦਾ ਹੈ, but delete will actually remove the records ਜਿਹੜੇ ਕਿ ਇੱਥੇ ਕੰਡੀਸ਼ਨ 'ਚ ਸਪੈਸੀਫਾਈਡ ਹੈਗਾ। ਅਗਰ ਕੰਡੀਸ਼ਨ ਨਹੀਂ ਸਪੈਸੀਫਾਈਡ ਹੈਗੀ ਤਾਂ ਸਾਰੇ ਰਿਕਾਰਡਸ ਉਹ ਡਿਲੀਟ ਕਰ ਦੇਗਾ, ਬਟ ਯਰ ਟੇਬਲ ਦਾ ਸਟਰਕਚਰ ਜਿਹੜਾ ਹੈਗਾ ਉਹ ਉੱਥੇ ਮੇਨਟੇਨ ਰਹੇਗਾ। ਸੋ ਸਮਟਾਈਮਸ ਕੀ ਹੁੰਦਾ ਹੈ ਕਿ ਜਿਹੜਾ ਡੇਟਾ ਹੁੰਦਾ ਹੈ ਤੁਹਾਨੂੰ ਪਤਾ ਨਹੀਂ ਹੁੰਦਾ ਕਿ ਕਿਸ ਤਰ੍ਹਾਂ ਦਾ ਡੇਟਾ ਹੈ। ਸੋ ਯੂ ਵਾਂਟ ਟੂ ਚੈੱਕ ਵਿਦਾਊਟ ਅੰਡਰਸਟੈਂਡਿੰਗ ਕਿ ਸਾਰੇ ਰੋਜ਼ ਤੁਹਾਨੂੰ ਨਹੀਂ ਚਾਹੀਦੇ ਹੁੰਦੇ। ਸੋ ਯੂ ਵਾਂਟ ਓਨਲੀ ਸਮ ਪਰਟੀਕੂਲਰ ਨੰਬਰ ਆਫ ਰੋਜ਼ ਸੋ ਦੈਟ ਕਿ ਯੂ ਕੈਨ ਐਗਜ਼ਾਮਿਨ ਦਾ ਡੇਟਾ, ਤੁਸੀਂ ਡੇਟਾ ਜਿਹੜਾ ਹੈਗਾ ਉਹ ਦੇਖ ਸਕਦੇ ਹੋ। ਤੇ also you want to understand ki what is the schema of the data, what is the data type, ठीक है। ਤੇ ਹੋਰ ਤੁਸੀਂ ਕੀ ਕਰਨਾ, ਤੁਸੀਂ ਇਹ ਦੇਖਣਾ ਚਾਹੁੰਦੇ ਹੋ ਕਿ what kind of data values are returned। so let's say ਕਿ ਤੁਹਾਡਾ ਡੇਟਾ ਜਿਹੜਾ ਹੈਗਾ 1000 rows ਦਾ ਹੈਗਾ, ਬਟ ਤੁਸੀਂ ਸਿਰਫ ਕਿਹਾ ਕਿ select top 3 star from the table, that means ਕਿ you want only the 3 rows from the table, from the result and set, so that ਕਿ ਤੁਸੀਂ ਦੇਖ ਸਕਦੇ ਹੋ। ਫੰਕਸ਼ਨਸ ਕੀ ਹੁੰਦਾ ਹੈ, ਸੋ ਬੇਸਿਕਲੀ ਫੰਕਸ਼ਨ ਦੇ ਵਿੱਚ ਇੱਕ ਇਨਪੁਟ ਜਾਏਗਾ, ਠੀਕ ਹੈ, ਤੇ ਉਸ ਦਾ ਕੋਈ ਆਊਟਪੁੱਟ ਆਏਗਾ, ਠੀਕ ਹੈ। ਸੋ ਫੰਕਸ਼ਨ ਟੇਕਸ ਐਨ ਇਨਪੁਟ ਐਂਡ ਆਊਟਪੁੱਟ ਸਾਡੇ ਕੋਲ ਕੀ ਆਉਂਦਾ, ਇੱਕ ਰਿਜ਼ਲਟ ਆਉਂਦਾ, ਠੀਕ ਹੈ। ਸੋ ਲੈਟਸ ਟੇਕ ਐਨ ਐਗਜ਼ਾਮਪਲ ਆਫ min। तो ਇਸ ਤੋਂ ਕੀ ਪਤਾ ਲੱਗਦਾ, ਸੋ min ਇਜ਼ ਮਿਨੀਮਮ, ਠੀਕ ਹੈ। ਤਾਂ ਤੁਸੀਂ ਕੀ ਕਰੋਗੇ, ਸੋ ਲੈਟਸ ਸੇ
आई से मिनिमम ऑफ क्वांटिटी, सो जिहड़ा साडा टेबल सी मंथली एक्सपेंसिस दे विच क्वांटिटी, तो उहदे विच की होएगा, योर minimum quantity of all the values will be returned as a set or a value, ठीक है. Let's say कि quantity है 1, ठीक है. So then your 1 will be returned. So if you say select min, so साडी query की हो जाएगी min quantity from monthly expenses, ठीक है. So this is how you can find out the min. So एक aggregate function the max which will give you the maximum quantity. Sum की करदा है. Now if there is a monetary value involved कि जिद्दां आपां देखिया सीगा कि cost कितना है, now you want to find out what is the total cost of all the products, ठीक है. तो तुसीं करदे हो उस कॉलम दे उत्ते सम करदे हो प्राइस, ठीक है. So that will be sum on the price column, ठीक है. So because that will give you the price. So उस तो बाद की आंदा है average. So average की करदा है कि number of rows, total value, let's say total value डिवाइडेड बाय नंबर ऑफ रोज, ठीक है. ਹੁਣ ਇਹਦੇ ਵਿੱਚ ਆਪਾਂ ਦੇਖਾਂਗੇ ਕਿ ਨਲ ਵੈਲਿਊਜ਼ ਕਿਵੇਂ ਇਸ ਤਰ੍ਹਾਂ ਚੀਜ਼ਾਂ ਨੂੰ ਅਫੈਕਟ ਕਰਦੀ ਹੈ. ਸੋ ਨਾਓ ਦ ਨੈਕਸਟ ਥਿੰਗ ਇਜ਼ ਦ ਵਾਈਲਡ ਕਾਰਡਸ ਆਪਰੇਟਰ. ਸੋ ਬੇਸਿਕਲੀ ਇਹ ਕਿਉਂ ਯੂਜ਼ ਹੁੰਦੇ ਹੈਗੇ? ਸੋ ਇਹ ਜ਼ਿਆਦਾਤਰ ਯੂਜ਼ ਹੁੰਦੇ ਕਿ ਸਰਚਿੰਗ ਦੇ ਵਿੱਚ, ਠੀਕ ਹੈ. ਜਿੱਦਾਂ ਆਪਾਂ ਦੇਖਿਆ ਸੀਗਾ ਲਾਈਕ ਆਪਰੇਟਰ ਦੇਖਿਆ ਸੀਗਾ, ਰਾਈਟ. ਸੋ ਲੈਟਸ ਸੇ ਸਿਲੈਕਟ ਸਟਾਰ ਫਰਮ ਮੰਥਲੀ ਐਕਸਪੈਂਸਿਸ ਵੇਅਰ ਪ੍ਰੋਡਕਟ ਨੇਮ, ਜਿੱਦਾਂ ਆਪਾਂ ਦੇਖਿਆ ਸੀਗਾ ਪ੍ਰੋਡਕਟ ਨੇਮ ਲਾਈਕ, ओके. सो इत्थे सिंगल इत्थे आएगा लेट्स से सी %. सो सी %, का मतलब की होंदा है कि फर्स्ट करैक्टर शुड बी सी एंड देन उस तो बाद की आना चाहिए एनी नंबर ऑफ करैक्टर्स, ठीक है. सो इहदे च आपां इहदा की मतलब होंदा है कि एनी नंबर ऑफ करैक्टर्स, ठीक है. इहदे विच की होंदा है, डैश दे विच की होंदा है, साडे कोल आंदा हैगा ओनली 1 करैक्टर, ठीक है. सो लेट्स से you want to product name C dash, ਇਹਦਾ मतलब ਕੀ ਹੈਗਾ C followed by any character, ਠੀਕ ਹੈ. so that means ਕਿ ਤੁਸੀਂ ਇੱਥੇ ਜਾਂ ਤਾਂ C A C B C C C D ਲੈ ਸਕਦੇ ਹੋ, ਜਦ ਕਿ ਪਰਸੈਂਟੇਜ ਦੇ ਵਿੱਚ ਕੀ ਹੁੰਦਾ ਸੀ, ਤੁਸੀਂ ਕੀ ਕਰਦੇ ਹੋ C A A C A B C A C, ਠੀਕ ਹੈ. so these are kind of operations. ਇਹ ਬਹੁਤ ਹੀ ਜ਼ਿਆਦਾ ਐਕਸਪੈਂਸਿਵ ਆਪਰੇਸ਼ਨਸ ਹੁੰਦੇ ਕਿਉਂਕਿ it will be like ਤੁਸੀਂ ਹਰ ਇੱਕ ਸਟ੍ਰਿੰਗ ਨੂੰ ਮੈਚ ਕਰਨਾ ਤੁਹਾਡੇ ਕਰੈਕਟਰਸ ਦੇ ਨਾਲ, ਤੁਹਾਡੇ ਰੈਜਿਕਸ ਦੇ ਨਾਲ, ਤੇ ਆਰਡਰ ਆਫ n ਆਪਰੇਸ਼ਨਸ ਹੁੰਦੇ. ਸੋ ਵੀ ਕੈਨ ਕ੍ਰੀਏਟ ਐਨੀ ਕਾਈਂਡ ਆਫ ਅ ਕਰੈਕਟਰ ਔਰ ਐਨੀ ਕਾਈਂਡ ਆਫ ਐਕਸਪ੍ਰੈਸ਼ਨ ਵਿਚ ਯੂ ਵਾਂਟ ਟੂ ਅੰਡਰਸਟੈਂਡ ਔਰ ਵਿਚ ਯੂ ਵਾਂਟ ਟੂ ਫਾਈਂਡ ਆਊਟ, ਠੀਕ ਹੈ. ਦਾ C-C, ਸੋ ਇਹਦੇ 'ਚ ਕੀ ਹੁੰਦਾ ਕਿ ABC ਇੱਦਾਂ ਆ ਜਾਂਦਾ, ACB ACA, ਠੀਕ ਹੈ. ਸੋ ਦੈਟ ਮੀਨਸ ਕਿ ਦਿਸ ਕਰੈਕਟਰ ਇਜ਼ ਫਿਕਸਡ ਐਂਡ ਦਿਸ ਕੈਨ ਬੀ ਵੇਰੀਏਬਲ, ਠੀਕ ਹੈ. ਹੁਣ ਇਹਦਾ ਮਤਲਬ ਕੀ ਹੈਗਾ A-C %B. So ਇਹਦਾ ਮਤਲਬ ਕੀ ਹੈਗਾ, starting with A followed by any one character, then it should have C, then any number of characters, and then last character should be B. So this is how you can read those comments, how you can read those patterns, ਤੇ ਉਸ ਤੋਂ ਬਾਅਦ ਆਪਣਾ ਤੁਸੀਂ ਇੱਕ ਪੈਟਰਨ ਬਣਾ ਸਕਦੇ ਹੋ. So let's say ਕਿ ਤੁਹਾਡੇ ਕੋਲ ਬਹੁਤ ਸਾਰੀਆਂ ਕੰਡੀਸ਼ਨਸ ਆਉਂਦੀਆਂ, like where let's say select star from something where city name is either ਜਿੱਦਾਂ ਕਿ let's say ਆਗਰਾ ਜਾਂ ਫਿਰ ਜਲੰਧਰ, ਠੀਕ ਹੈ. ਸਿਟੀ ਨੇਮ ਇਜ਼ ਦਿਸ, ਠੀਕ ਹੈ. ਨਾਓ ਹੁਣ ਇਹਨੂੰ ਆਪਾਂ ਕੁਐਰੀ ਦੇ ਵਿੱਚ ਕਿੱਦਾਂ ਟ੍ਰਾਂਸਫਾਰਮ ਕਰਾਂਗੇ, ਵੇਅਰ let me just do this way, where name is equals to Agra or name is equals to, this will be single quotes, Jalandhar, ठीक है. so these will be like or then you have to add the conditions, ठीक है. so ਉਹਦਾ ਕੀ ਹੈਗਾ, ਆਪਾਂ ਕੀ ਕਰਦੇ ਆ, so we will replace this by where city name in, ठीक है. so city name in ਦਾ ਮਤਲਬ ਕੀ ਹੈਗਾ ਕਿ now you are creating a list ਦੇ ਵਿੱਚੋਂ ਕੋਈ ਵੀ ਚੀਜ਼ ਹੋ ਸਕਦੀ ਹੈ, ਜਿਵੇਂ ਕਿ ਆਗਰਾ ਹੋ ਸਕਦਾ ਹੈ, ਠੀਕ ਹੈ. so ਇੱਥੇ ਜਲੰਧਰ ਹੋ ਸਕਦਾ ਹੈ, ਠੀਕ ਹੈ. ਸੋ ਦੈਟ ਮੀਨਸ ਕਿ ਜਿਹੜੀਆਂ ਵੀ ਆਹ ਲਿਸਟ ਦੇ ਵਿੱਚ ਐਗਜ਼ਾਮਪਲਸ ਦਿੱਤੀਆਂ ਹੈਗੀਆਂ, ਜਦ ਲਿਸਟ ਦੇ ਵਿੱਚ ਮੈਂ ਕਰੈਕਟਰਸ ਦਿੱਤੇ ਹੈਗੇ ਜਾਂ ਸਟ੍ਰਿੰਗਸ ਦਿੱਤੇ ਹੈਗੇ, ਉਹਨਾਂ ਵਿੱਚੋਂ ਕੋਈ ਵੀ ਵੈਲਿਊ ਅਗਰ ਮੈਚ ਕਰਦੀ ਹੈ ਤਾਂ ਉਹ ਸਾਡਾ ਰਿਜ਼ਲਟੈਂਟ ਜਿਹੜਾ ਹੈਗਾ ਸਾਡੇ ਰਿਜ਼ਲਟ ਦੇ ਵਿੱਚ ਆ ਜਾਏਗਾ, ਠੀਕ ਹੈ. ਸੋ ਇਹਦਾ ਮਤਲਬ ਕੀ ਹੈਗਾ ਕਿ ਜਿਹੜੇ ਆਪਣੇ ਔਰ ਆਪਰੇਸ਼ਨ ਸੀਗੇ ਉਹ ਚੇਂਜ ਹੋ ਗਏ ਵਿਦ ਦ ਲਿਸਟ ਆਪਰੇਟਰ, ਠੀਕ ਹੈ.
ਸੋ ਹੁਣ ਬਿਟਵੀਨ ਕੀ ਹੁੰਦਾ, ਬਿਟਵੀਨ ਇਜ਼ ਐਕਟਿੰਗ ਐਜ਼ ਅ ਰੇਂਜ ਆਪਰੇਟਰ, ਠੀਕ ਹੈ। ਇਨ ਜਿਹੜਾ ਸੀਗਾ, ਇਨ ਦੇ ਵਿੱਚ ਆਪਾਂ ਇੱਕ ਲਿਸਟ ਦਿੱਤੀ ਸੀ, ਇਟ ਕੈਨ ਬੀ ਐਨੀਥਿੰਗ ਆਊਟ ਆਫ ਦਿਸ, ਐਨੀਵਨ ਕੈਨ ਬੀ ਅ ਐਗਜ਼ਾਮਪਲ, ਐਨੀਵਨ ਕੈਨ ਬੀ ਅ ਮੈਚ, ਬਟ ਬਿਟਵੀਨ ਦੇ ਵਿੱਚ ਕੀ ਹੁੰਦਾ ਹੈ ਕਿ ਤੁਹਾਨੂੰ ਇੱਕ ਰੇਂਜ ਦਿੱਤੀ ਜਾਂਦੀ ਹੈ, ਠੀਕ ਹੈ। ਏਲੀਅਸਿਸ ਦੀ ਆਪਾਂ ਗੱਲ ਵੀ ਕੀਤੀ ਹੈ, ਤਾਂ ਇੱਕ ਟੇਬਲ ਆਪਾਂ ਕਹਿੰਦੇ ਹਾਂ ਸਿਲੈਕਟ ਸਟਾਰ ਫਰੋਮ ਮੰਥਲੀ ਐਕਸਪੈਂਸਿਸ, ਠੀਕ ਹੈ। ਉਸ ਤੋਂ ਬਾਅਦ ਮੈਂ ਕੀ ਯੂਜ਼ ਕੀਤਾ ਸੀ, MC। ਸੋ MC ਕੀ ਕਰਦਾ ਹੈ, ਸੋ ਨਾਓ ਯੋਰ ਟੇਬਲ ਨੂੰ ਮੈਂ ਇੱਕ ਸ਼ਾਰਟ ਫਾਰਮ ਦੇਤੀ। ਸੋ ਐਵਰੀ ਟਾਈਮ ਕੀ ਹੁੰਦਾ ਹੈ ਕਿ ਜਦੋਂ ਤੁਸੀਂ ਸ਼ਾਰਟ ਫਾਰਮ ਦੇ ਦਿੰਦੇ ਹੋ ਤਾਂ ਦੈਨ ਇਟ ਹੈਲਪਸ ਇਨ ਰੀਡੇਬਿਲਿਟੀ। ਸੋ ਚਲੋ ਹੁਣ ਆਪਾਂ ਪ੍ਰੈਕਟੀਕਲੀ ਦੇਖਦੇ ਹਾਂ ਕਿ ਜੋ ਵੀ ਆਪਾਂ ਥਿਊਰੀ ਦੇ ਵਿੱਚ ਪੜ੍ਹਿਆ ਉਹ ਕਿਵੇਂ ਇੰਪਲੀਮੈਂਟ ਆਪਾਂ ਕਰ ਸਕਦੇ ਹਾਂ, ਠੀਕ ਹੈ। ਸੋ ਸਭ ਤੋਂ ਪਹਿਲਾਂ ਆਪਾਂ ਕੀ ਪੜ੍ਹਿਆ ਸੀਗਾ, ਸਭ ਤੋਂ ਪਹਿਲਾਂ ਆਪਾਂ ਦੇਖਿਆ ਸੀ ਕਿ ਇਨਸਰਟ ਇਨਟੂ ਦੇ ਨਾਲ ਆਪਾਂ ਕਿਵੇਂ ਨਿਊ ਰੋਜ਼ ਇਨਸਰਟ ਕਰ ਸਕਦੇ ਹਾਂ, ਠੀਕ ਹੈ। ਸੋ ਆਈ ਵਿਲ ਰਾਈਟ, ਇਹ ਥੋੜਾ ਆਪਾਂ ਨੀਟ ਐਂਡ ਕਲੀਨ ਰੱਖਿਆ ਹੈਗਾ। ਸੋ ਕੰਪਿਊਟਰ ਸਕਰੀਨ ਦੇ ਉੱਪਰ ਵੀ ਆਰ ਟਾਈਪਿੰਗ ਇਨਸਰਟ ਇਨਟੂ। ਸੋ ਆਪਾਂ ਕੀ ਕੀਤਾ ਸੀਗਾ, ਵਟ, ਠੀਕ ਹੈ। ਸੋ ਵਟ ਆਪਣਾ ਕੀ ਹੈਗਾ, ਟੇਬਲ ਨੇਮ ਵਿਚ ਇਜ਼ ਪੰਜਾਬੀ ਸਕੀਮਾ ਦੇ ਵਿੱਚ ਮੰਥਲੀ ਐਕਸਪੈਂਸਿਸ ਹੈਗੇ ਆ, ਠੀਕ ਹੈ। ਤਾਂ ਦੈਨ ਆਪਣੇ ਕੋਲ ਕੀ ਆਏਗਾ, ਕਾਲਮ ਨੇਮਸ, ਠੀਕ ਹੈ, ਬਿਕੋਜ਼ ਵੀ ਹੈਵ ਟੂ ਰਾਈਟ ਡਾਊਨ ਕਿ ਵੇਅਰ ਵੀ ਹੈਵ ਟੂ ਇਨਸਰਟ ਦਾ ਡੇਟਾ, ਕਿਹਦੇ ਚ ਆਪਾਂ ਡੇਟਾ ਇਨਸਰਟ ਕਰਨਾ ਹੈ। ਇੱਥੇ ਹੈਗਾ ਪ੍ਰੋਡਕਟ, ਕੁਆਂਟੀਟੀ, ਕੈਟਾਗਰੀ ਤੇ ਟੋਟਲ ਕਾਸਟ। ਸੋ ਆਪਾਂ ਲਿਖ ਲਾਂਗੇ ਇੱਥੇ ਪ੍ਰੋਡਕਟ, ਕੈਟਾਗਰੀ, ਕੁਆਂਟੀਟੀ ਐਂਡ ਟੋਟਲ ਕਾਸਟ, ਠੀਕ ਹੈ। ਸੋ ਹੁਣ ਆਪਾਂ ਕੀ ਐਡ ਕਰਨਾ, ਵਿਚ ਵੈਲਿਊਜ਼ ਵੀ ਹੈਵ ਟੂ ਐਡ, ਤੇ ਆਪਾਂ ਕਰ ਦਾਂਗੇ ਵੈਲਿਊਜ਼, ਤੇ ਉਹਦੇ ਵਿੱਚ ਆਪਾਂ ਪਹਿਲੇ ਗੱਲ ਤੇ ਕੀ ਪ੍ਰੋਡਕਟ ਆਪਾਂ ਐਡ ਕਰਾਂਗੇ। ਸਾਡੇ ਕੋਲ ਪ੍ਰੋਡਕਟਸ ਕਿਹੜੇ ਹੈਗੇ ਆ, चिप्स, चॉकलेट, ये वो सारा कुछ हैगा, ठीक है। सो आप करेंगे, आप ऐड करेंगे लेट्स से स्पीकर, ठीक है, इट कैन बी एनीथिंग, ठीक है। ये की हैगा यूटिलिटी हैगी आ, ठीक है। सो ये आप की करेंगे, आप सिंगल कोट्स विच पा देंगे क्योंकि ये साडे कोल की हैगा स्ट्रिंग वैल्यूज, ठीक है। क्वांटिटी हैगी 1, टोटल कॉस्ट हैगी 1000, ठीक है। सो इनू आप हुण रन करेंगे, सो दैन यू विल सी कि 1 रो इज अपडेटेड, ठीक है। तो अगर इत्थे आप रिफ्रेश करांगे इस चीज़ में, तो दैन वी विल सी दैट कि स्पीकर जो है ऐड हो गया, ठीक है। सो अगर आप इनू दोबारा तो रन करांगे क्योंकि क्यूरीअस माइंड हैगा, ठीक है, पंगे लैके देखो जिन्ना भी हो सकता है। 1 इज एडिड, सो 1 रो ऐड होगी, 2 रोज ऐड होगी क्योंकि आई थिंक आई क्लिक ट्वाइस, तो 3 रोज जिहड़ियां हैगियां वो ऐड हो गई, ठीक है। सो नाउ ਇਹਦੇ ਵਿੱਚ ਕੀ ਹੈਗਾ, ਆਪਾਂ ਸਾਈਮਲਟੇਨੀਅਸਲੀ ਅਗਰ ਸਾਡੇ ਕੋਲ ਹੋਰ ਡੇਟਾ ਵੀ ਆਂਦਾ ਹੈਗਾ, ਬਲਕ ਡੇਟਾ ਵੀ ਆਂਦਾ, ਲੈਟਸ ਸੇ ਸਪੀਕਰ ਆਪਾਂ ਇੱਥੇ ਕਰ ਦਿੰਦੇ ਟੂ ਅੰਡਰਸਟੈਂਡ ਕਿ 2 ਰੋਜ਼ ਐਡ ਹੋਇਆ, ਠੀਕ ਹੈ। ਤਾਂ ਇਹਦੇ ਵਿੱਚ ਕੀ ਕਵਾਂਗੇ, ਓਕੇ, ਸੋ ਵੀ ਵਿਲ ਹੈਵ ਸਮ ਕਾਫੀ, ਠੀਕ ਹੈ। ਇਹ ਕੀ ਹੈਗਾ, ਸਾਡੇ ਕੋਲ ਕੈਟਾਗਰੀਜ਼ ਕੀ ਸੀਗੀਆਂ, ਸੋ ਵੀ ਹੈਡ ਈਟੇਬਲਸ, ਠੀਕ ਹੈ। ਆਪਾਂ ਇੱਕ ਨਵੀਂ ਕੈਟਾਗਰੀ ਬਣਾ ਦਿੰਦੇ ਹਾਂ, ਡਰਿੰਕਿੰਗ ਆਈਟਮਸ, ਠੀਕ ਹੈ, या ड्रिंक्स कह दें, सॉफ्ट ड्रिंक्स या एनीथिंग, ठीक है। आप 10 ले लें तो ये भी 100 आप कर दें, ठीक है। हम आप इंसर्ट करेंगे, ओके। सो वट वी हैव इज, ओके, सो देयर इज अ सिंटैक्स एरर नियर दिस पोजीशन। हुण सीखण दा एक वधिया तरीका की हैगा कि तुसीं चैट जीपीटी को जाके पूछ सकते हो कि प्लीज़ फिक्स दिस। सैकेंड थिंग इज कि यू अंडरस्टैंड, यू प्रैक्टिस, तो उस तो बाद की कर सकते हो, सो दैन यू विल अंडरस्टैंड कि उत्ते की गलती हो रही है, ठीक है। सो दैट मीनस कि इत्थे कॉमा हैगा बिकॉज यू हैव टू सैपरेट द वैल्यूज। सो एक ही हैगा, एक टप्पल हैगा, ठीक है। तो हुण इत्थे अगर आप मैं अगर इत्थे आप रिफ्रेश करांगे तो दैन इट विल बी 2 रोज आर एडिड इनटू आवर डेटाबेस, ते ओ की हैगा स्पीकर 2 एंड कॉफी, ठीक है। इंसर्ट वर्क्स। हुण आप इत्थे की कीता सी, आप इत्थे नल वैल्यूज भी देखियां सीगियां, है ना। तो इत्थे मैं की कर दिंदा, साडे कोल टी हैगा, लेट्स से आप लेट अस चेक इफ देयर इज टी नहीं हैगी तो आप चाह भी ऐड कर दिंदे आ, चाह यूटिलिटी हो गई, ठीक है, ड्रिंक्स हो गई। सो लेट्स से तुहानू नहीं पता है इसकी टोटल कॉस्ट कितनी है, ठीक है। सो वट यू विल डू, सो तुसी रन किया, ओके। सो सिंटैक्स एरर आ गया इत्थे। सो इत्थे की आएगा, तुसी या तो नन कर सकते हो, या फिर अगर तुसी टोटल कॉस्ट तुहानू नहीं पता हैगी तो वट यू कैन डू इज यू कैन डू दिस, ठीक है। सो ये की होएगा, एक ऐड कर गया। हुण इत्थे की होएगा, सो आप देखिया सीगा इत्थे आ जाएगी साडी नल वैल्यू, ठीक है। सो नैक्सट थिंग इज दैट मीनस कि आप वो कॉलम ही ओमिट करता। अगर आप इत्थे कॉलम करते हैं, लेट्स से टोटल कॉस्ट, अगर इत्थे मैं नल कर दिना, ठीक है, सो इट विल ऑल्सो डू द सेम थिंग, ठीक है। सो इत्थे की आ जाएगा रिफ्रेश, तो इत्थे आ जाएगी साडी नल वैल्यूज। सो नल वैल्यूज तुसीं देख ही लिया इत्थे। तो इनू नल वैल्यूज नू हुण
ਦੇਖਣ ਦਾ ਤਰੀਕਾ ਲਾਈਕ ਅਗਰ ਤੁਹਾਨੂੰ ਡੇਟਾ ਫੈਚ ਕਰਨਾ ਤਾਂ ਤੁਸੀਂ ਕਿੱਦਾਂ ਕਰੋਗੇ। ਸੋ ਇਹਦਾ ਕੀ ਹੁੰਦਾ ਹੈ, ਸਿਲੈਕਟ ਸਟਾਰ ਫਰੋਮ ਪੰਜਾਬੀ ਸਕੀਮਾ ਡੋਟ ਮੰਥਲੀ ਐਕਸਪੈਂਸਿਸ ਐਮਈ ਵੇਅਰ ਐਮਈ ਡੋਟ, ਸੋ ਸਾਡੇ ਕੋਲ ਕੀ ਸੀਗਾ, ਟੋਟਲ ਕਾਸਟ ਇਜ਼ ਨਲ। ਠੀਕ ਹੈ, ਤਾਂ ਇਹਦੇ 'ਚ ਕੀ ਹੋ ਜਾਏਗਾ, ਸਾਡਾ ਟੋਟਲ ਕਾਸਟ ਜਿਹੜੀ ਆ ਗਈ ਉਹ ਇੱਥੇ ਆ ਗਈ, ਨਲ ਸਾਡੀਆਂ ਦੋ ਵੈਲਿਊਜ਼ ਸੀਗੀਆਂ, ਤਾਂ ਦੈਨ ਦੋ ਰੋਜ਼ ਆਰ ਰਿਟਰਨ। ਠੀਕ ਹੈ, ਤੋ ਹੁਣ ਅਗਰ ਆਪਾਂ ਕਹਿੰਦੇ ਆ ਕਿ ਇਜ਼ ਨਾਟ ਨਲ, ਆਪਾਂ ਇਜ਼ ਨਾਟ ਦਾ ਵੀ ਦੇਖਿਆ ਸੀਗਾ ਆਪਾਂ, ਇਜ਼ ਨਾਟ ਔਰ ਦੇ ਵਿੱਚ ਕੀ ਹੁੰਦਾ, ਨਾਟ ਵੈਲਿਊ ਇੱਕ ਹੁੰਦੀ ਹੈ, ਤਾਂ ਇਜ਼ ਨਾਟ ਨਲ ਕੀ ਹੋ ਜਾਏਗਾ ਸਾਡਾ, ਜਿਹੜੀਆਂ ਵੀ ਅਦਰ ਵੈਲਿਊਜ਼ ਹੈਗੀਆਂ ਉਹ ਆ ਜਾਊਗੀਆਂ, ਦੈਟ ਇਜ਼ 11। ਸੋ ਉੱਪਰਲੀਆਂ 11 ਵੈਲਿਊਜ਼ ਜਿਹੜੀਆਂ ਹੈਗੀਆਂ ਫਰੋਮ 1 to 11 ਉਹ ਸਾਡੇ ਕੋਲ ਰਿਟਰਨ ਹੋ ਗਈਆਂ। ਠੀਕ ਹੈ, ਸੋ ਦਿਸ ਇਜ਼ ਹਾਊ ਯੂ ਆਰ ਵਰਕਿੰਗ ਵਿਦ ਨਾਟ ਨਲ ਵੈਲਿਊਜ਼। ਠੀਕ ਹੈ, ਸੋ ਓਕੇ, ਸੋ ਨੈਕਸਟ ਥਿੰਗ ਇਜ਼ ਅਪਡੇਟ। ਅਪਡੇਟ ਹੁਣ ਆਪਾਂ ਕੀ ਕਰਦੇ ਹਾਂ, ਸੋ ਵੀ ਵਿਲ ਡੂ ਇਟ ਫਸਟ ਐਂਡ ਦੈਨ ਵੀ ਵਿਲ ਸੀ ਮੰਥਲੀ ਐਕਸਪੈਂਸਿਸ ਸੈਟ ਟੋਟਲ ਕਾਸਟ। ਹੁਣ ਤੁਹਾਡੇ ਕੋਲ ਚਾਹ ਦੀ ਟੋਟਲ ਕਾਸਟ ਆ ਗਈ ਜਿਹੜੀ ਕੀ ਹੈਗੀ ਆ ਟੂ ਲੈਟਸ ਸੇ 50, ਵੇਅਰ ਹੁਣ ਇੱਥੇ ਕੀ ਚੀਜ਼ਾਂ ਹੋ ਸਕਦੀਆਂ, ਹੁਣ ਇੱਥੇ ਵੇਅਰ ਜਾਂ ਤਾਂ ਮੈਂ ਕਹਿੰਦਾ ID ਇਜ਼ ਇਕੁਅਲਸ ਟੂ 12। ਠੀਕ ਹੈ, ਸੋ ਆਈ ਵਿਲ ਡੂ ID ਇਜ਼ ਇਕੁਅਲਸ ਟੂ 12। ਚਲੋ ਇੱਥੇ ਆਪਾਂ ਕਰਦੇ ਹਾਂ ਰਨ, ਹੁਣ ਇੱਥੇ ਕੁਝ ਐਰਰ ਆ ਰਿਹਾ। ਠੀਕ ਹੈ, ਸੋ ਦੈਟ ਮੀਨਸ ਕਿ ਸਾਡਾ ਜਿਹੜਾ ਕਾਲਮ ਹੈਗਾ ਆ ਉਹ ਹਮੇਸ਼ਾ ਡਬਲ ਕੋਟਸ ਦੇ ਵਿੱਚ ਆਉਂਦਾ ਹੈ। ਠੀਕ ਹੈ, ਐਂਡ ਦੈਨ ਇਟ ਇਜ਼ ਅਪਡੇਟਡ। ਤਾਂ ਇੱਥੇ ਅਗਰ ਆਪਾਂ ਰੀਫਰੈਸ਼ ਕਰਾਂਗੇ ਤਾਂ ਦੈਨ ਇੱਥੇ ਕੀ ਆ ਜਾਏਗੀ, ਆਪਾਂ ਕੀ ਲਿਖੀ ਸੀ ਕੁਐਰੀ, ਵੇਅਰ ID ਇਜ਼ ਇਕੁਅਲਸ ਟੂ 12, ਪਹਿਲਾਂ ਇੱਥੇ ਨਲ ਸੀਗਾ, ਹੁਣ ਇੱਥੇ ਕੀ ਆ ਗਿਆ ਸਾਡਾ 50। ਠੀਕ ਹੈ, ਸੋ ਆਪਾਂ ਇਹਨੂੰ ਦੁਬਾਰਾ ਅਗਰ ਆਪਾਂ ਕਰੀਏ, ਲੈਟਸ ਸੇ ਓਕੇ, ਜਸਟ ਡੂ ਵਨ ਥਿੰਗ, ਕੰਟਰੋਲ C ਕੰਟਰੋਲ V, ਇਸ ਕੁਐਰੀ ਨੂੰ ਆਪਾਂ ਦੁਬਾਰਾ ਕਰ ਦਿੰਦੇ ਹਾਂ, ਇੱਥੇ ਆਪਾਂ ਨਲ ਕਰ ਦਿੰਦੇ ਹਾਂ। ਓਕੇ, so then what will happen is we are again just we are doing it for the sake of our experiment, ਆਪਾਂ ਉਹਨੂੰ ਰੀਡੂ ਕਰਤਾ। ਠੀਕ ਹੈ, ਸੋ ਆਪਾਂ ਉਹੀ ਚੇਂਜਸ ਜਿਹੜੇ ਪੁਰਾਣੇ ਸੀਗੇ ਉਹ ਕਰਤੇ। ਠੀਕ ਹੈ, ਸੋ ਹੁਣ ਇੱਥੇ ਦੇਖਿਓ ਆਪਾਂ ਕੀ ਕਰਦੇ ਹਾਂ, ਕੰਟਰੋਲ C ਵੇਅਰ, ਹੁਣ ਸਾਡੇ ਕੋਲ ID ਤੁਹਾਨੂੰ ਪਤਾ ਹੈ, ਬਟ ਸਾਨੂੰ ਪਤਾ ਹੈ ਕਿ ਇੱਥੇ T ਜਿਹੜੀ ਹੈਗੀ ਉਹ ਨਲ ਹੈਗੀ ਆ। ਸੋ ਹੁਣ ਮੈਂ ਕੀ ਕਰੂੰਗਾ, ਇੱਥੇ ਪ੍ਰੋਡਕਟ ਇਜ਼ ਇਕੁਅਲਸ ਟੂ, ਇੱਥੇ ਸਿੰਗਲ ਕੋਟਸ ਦਾ ਹੈ ਸਾਡਾ। ਠੀਕ ਹੈ, ਸੋ ਇਟ ਵਿਲ ਕਮ ਐਸ T, ਟੋਟਲ ਕਾਸਟ ਇਜ਼ ਇਕੁਅਲਸ ਟੂ ਵਾਟ ਵੀ ਕੈਨ ਸੇ, ਕਿਉਂਕਿ ਸਾਡੇ ਸਭ ਨੂੰ ਪਤਾ ਕਿ ਚਾਹ ਪੱਤੀ ਦੀਆਂ ਸਾਰੀਆਂ ਵੈਲਿਊਜ਼ ਅਪਡੇਟ ਹੋਣੀਆਂ ਚਾਹੀਦੀਆਂ, देयर इज वन सिंगल कॉमा। ठीक है, अगर इनू मैं रन करूँगा तो इट विल बी से कि दो रोज अपडेट हुई। ओके, सो ਇਹਦੇ 'ਚ ਕੀ ਹੋਇਆ, ਦੋ ਰੋ ਸਾਡੀਆਂ ਅਪਡੇਟ ਹੋ ਗਈਆਂ। ਠੀਕ ਹੈ, ਸੋ ਦੈਟ ਮੀਨਸ ਕਿ ਜਿਹੜਾ ਅਪਡੇਟ ਹੈਗਾ ਬੇਸਡ ਔਨ ਦੀ ਕੰਡੀਸ਼ਨ ਤੁਸੀਂ ਕੀ ਕਹਿੰਦੇ ਅਪਡੇਟ ਕਰਦੇ ਹੋ। ਸੋ ਹੁਣ ਲੈਟਸ ਸੇ ਕਿ ਅਗਰ ਮੈਂ ਇੱਥੇ ਅਪਡੇਟ ਕਰੂੰਗਾ ਵਿਦਾਊਟ ਐਨੀ ਫਿਲਟਰ। ਠੀਕ ਹੈ, ਲੈਟਸ ਸੇ ਕਿ ਅਗਰ ਮੈਂ ID, ਹੁਣ ਆਪਾਂ ਥੋੜਾ ਜਿਹਾ ਐਕਸਪੈਰੀਮੈਂਟੇਸ਼ਨ ਕਰਕੇ ਦੇਖੀਏ, ਥੋੜਾ ਕਿਊਰੀਅਸ ਕਰਕੇ ਦੇਖੀਏ, ID ਇਜ਼ ਇਕੁਅਲਸ ਟੂ 20। ਅਗਰ ਤੁਸੀਂ ਕੋਈ ਹੋਰ ਰੇਂਜ ਦਿੰਦੇ ਹੋ ਵੇਅਰ ਦ ਵੈਲਿਊ ਇਜ਼ ਨਾਟ ਦੇਅਰ, ਉਹ ਕੁਐਰੀ ਚੱਲਦਾ ਜਾਏਗੀ, ਬਟ ਅਪਡੇਟਡ ਰੋਜ਼ ਦੇਖੋ ਕੀ ਆ ਰਿਹਾ, 0। ਦੈਟ ਮੀਨਸ ਕਿ ਕੋਈ ਚੇਂਜਸ ਰਿਫਲੈਕਟ ਹੀ ਨਹੀਂ ਹੋਏ ਹੈਗੇ ਉਸ ਅਪਡੇਟ ਦੇ ਵਿੱਚ। ਠੀਕ ਹੈ, ਤੋ ਹੁਣ ਆਪਾਂ ਕੀ ਕਹਿੰਦੇ ਆ ਕਿ ਸਾਡੇ ਕੋਲ ਜਿਹੜੀ T ਦੀ ਵੈਲਿਊ ਹੈਗੀ ਆ ਉਹ ਅਸੀਂ ਕੁਝ ਡਿਲੀਟ ਕਰਨੀ ਹੈ। ਸੋ ਵੀ ਡੋਂਟ ਰਿਕੁਆਇਰ ਵਾਟ ਆਰ ਦ ਚੇਂਜਸ। ਸੋ ਇੱਥੇ ਓਕੇ, ਸੋ ਲੈਟਸ ਟੇਕ ਅ ਐਗਜ਼ਾਮਪਲ ਜਿੱਥੇ ਕਿ ਆਪਾਂ ਸਪੀਕਰਸ ਜਿਹੜੇ ਸੀਗੇ, ਹੁਣ ਇੱਥੇ ਕੀ ਹੋਇਆ, ਇੱਥੇ 1 2 3 ਸਪੀਕਰ ਆ ਗਏ, ਮੀਨਸ ਕਿ ਸਾਡੇ ਕੋਲ ਡੁਪਲੀਕੇਟਸ ਆ ਗਏ। ਹੁਣ ਆਪਾਂ ਡੁਪਲੀਕੇਟਸ ਰਿਟਰਨ ਡਿਲੀਟ ਕਰਨੇ। ਠੀਕ ਹੈ, ਤਾਂ ਆਪਾਂ ਕਰਾਂਗੇ ਡਿਲੀਟ ਫਰੋਮ, ਸੋ ਆਪਾਂ ਕੀ ਪੜਿਆ ਸੀ, ਡਿਲੀਟ ਫਰੋਮ ਵਿਚ ਵਨ, ਪੰਜਾਬੀ ਸਕੀਮਾ dot monthly expenses where let's say ID is equals to 8 and 9। ठीक है, ਹੁਣ 8 ਤੇ 9 ਆਪਾਂ ਡਿਲੀਟ ਕਰਨੇ ਆ। ਸੋ ਇੱਥੇ ਦੇਖਿਓ ਇੱਥੇ 1 ਰੋ ਡਿਲੀਟ ਹੋ ਗਈ, ਅਗਰ ਮੈਂ ਇੱਥੇ ਦੁਬਾਰਾ ਡਿਲੀਟ ਚਲਾਵਾਂ ਤਾਂ 0 ਰੋਜ਼ ਡਿਲੀਟ ਹੋ ਗਈ, ਐਸ ਐਕਸਪੈਕਟਡ ਕਿ 1 ਰੋ ਜਿਹੜੀ ਹੈਗੀ। ਹੁਣ ਆਪਾਂ ਰੀਫਰੈਸ਼ ਕਰਾਂਗੇ ਐਂਡ ਵੀ ਵਿਲ ਸੀ ਦੈਟ ਕਿ ਉਹ ID ਦੁਬਾਰਾ ਨਹੀਂ ਆਈ। ਸੋ ਹੁਣ ਆਪਾਂ ਗੱਲ ਕੀਤੀ ਸੀਗੀ ਡਿਲੀਟ ਬਾਰੇ। ਨਾਓ ਦ ਨੈਕਸਟ ਥਿੰਗ ਵਿਲ ਬੀ to understand the top values। ठीक है, तो top function ਜਿਹੜਾ ਹੈਗਾ Postgres ਦੇ ਵਿੱਚ ਨਹੀਂ ਅਵੇਲੇਬਲ ਹੁੰਦਾ, but how you can get the top values from any query। ठीक है, so ਆਪਾਂ ਹੀ ਕਰਦੇ ਹਾਂ select star from punjabi schema dot monthly expenses। ठीक है, ਹੁਣ ਇੱਥੇ ਕੀ ਇੱਕ ਸਾਡੇ ਕੋਲ ਹੁੰਦਾ operator limit 10, ਲਿਮਿਟ ਆਪਾਂ 2 ਲਗਾ ਦਿੰਦੇ ਹਾਂ। ਠੀਕ ਹੈ,
ਸੋ ਇੱਥੇ ਕੀ ਆ ਗਿਆ, ਟੌਪ 2 ਰੋਜ਼ ਆ ਗਈਆਂ, 2 ਰਿਜ਼ਲਟਸ ਤੱਕ ਲਿਮਿਟ ਹੋ ਗਿਆ। ਹੁਣ ਆਪਾਂ ਹੀ ਕਰਦੇ ਹਾਂ ਆਰਡਰ ਬਾਏ ਲੈਟਸ ਸੇ ਕੁਆਂਟੀਟੀ, ਠੀਕ ਹੈ। ਸੋ ਟੌਪ ਵੈਲਿਊਜ਼ ਜਿਹੜੀਆਂ ਹੈਗੀਆਂ ਉਹ ਜਾਂ ਤਾਂ ਆਪਾਂ ਕਿਸੇ ਕਾਲਮ ਦੇ ਉੱਤੇ ਲਗਾਉਂਦੇ ਆ ਜਾਂ ਸਮਥਿੰਗ, ਕਿਸੇ ਵੀ ਆਪਾਂ ਆਰਡਰਿੰਗ ਦੇ ਵਿੱਚ ਆਪਾਂ ਕਹਿੰਦੇ ਆ ਤਾਂ ਆਪਾਂ ਕਹਿੰਦੇ ਆਰਡਰ ਬਾਈ ਕੁਆਂਟੀਟੀ ਐਂਡ ਇਟ ਸੇਜ਼ ਕਿ 2 ਵੈਲਿਊਜ਼ ਤਾਂ ਕੁਆਂਟੀਟੀ ਦੇ ਹਿਸਾਬ ਨਾਲ, ਠੀਕ ਹੈ। ਹੁਣ ਆਪਾਂ ਅਗਰ ਇੱਥੇ ਆਪਾਂ ਕਰੀਏ ਕਿ ਬਾਈ ਆਰਡਰ ਬਾਈ ਡਿਸੈਂਡਿੰਗ ਲਿਮਿਟ 2, ਤਾਂ ਦੈਨ ਸਾਡੇ ਕੋਲ ਕੀ ਆ ਗਈ, ਮੇਰੇ ਕੋਲ ਆਰਡਰਿੰਗ ਆ ਗਈ ਬੇਸਡ ਔਨ ਦੀ ਕੁਆਂਟੀਟੀ, ਠੀਕ ਹੈ। ਸੋ ਦਿਸ ਇਜ਼ ਹਾਊ ਯੂ ਕੈਨ ਗੈਟ ਟੌਪ 2 ਵੈਲਿਊਜ਼ ਔਰ ਟੌਪ ਕੀ ਵੈਲਿਊਜ਼ ਯੂਜ਼ਿੰਗ ਦ ਲਿਮਿਟ, ਓਕੇ। ਸੋ ਉਸ ਤੋਂ ਬਾਅਦ ਆਪਾਂ ਆਉਂਦੇ ਆ ਐਗਰੀਗੇਟ ਫੰਕਸ਼ਨਸ ਦੀ, ਠੀਕ ਹੈ। ਸੋ not much talking, we will straight dive into the code. So count ਆਪਾਂ ਕਰ ਲਿਆ ਸੀ, let's say min value of what a total cost, ਠੀਕ ਹੈ। total cost where from Punjabi schema dot monthly expenses, okay। so let us do one thing, ਇਹਨੂੰ ਆਪਾਂ ਰਨ ਕਰਕੇ ਦੇਖਦੇ ਹਾਂ। so let's say minimum cost ਜਿਹੜੀ ਆ ਗਈ ਉਹ ਆ ਗਈ, ਠੀਕ ਹੈ। ਹੁਣ ਇੱਥੇ ਆਪਾਂ ਪਾ ਦਿੰਦੇ ਆ ਪ੍ਰੋਡਕਟ, ਠੀਕ ਹੈ, ਬਿਕੋਜ਼ ਮਿਨੀਮਮ ਕਾਸਟ ਦਾ ਤਾਂ ਇੱਦਾਂ ਕੁਝ ਪਤਾ ਨਹੀਂ ਲੱਗ ਰਿਹਾ ਹੈਗਾ, ਓਕੇ, ਕਿਹੜੀ ਕਾਸਟ ਹੈਗੀ ਆ ਵੀ ਡੋਂਟ ਨੋ, ਤੇ ਆਪਾਂ ਹੀ ਕਰਦੇ ਆ, ਓਕੇ। ਸੋ ਨਾਓ ਇੱਥੇ ਐਰਰ ਆ ਰਿਹਾ ਕਿ ਪ੍ਰੋਡਕਟ ਜਦੋਂ ਆਪਾਂ ਪਾਉਂਦੇ ਆ ਤਾਂ ਇੱਥੇ ਕੀ ਐਰਰ ਆਉਂਦਾ ਹੈ, ਸ਼ੁੱਡ ਅਪੀਅਰ ਇਨ ਗਰੁੱਪ ਬਾਈ ਕਲੌਜ਼। ਹੁਣ ਕੀ ਹੁੰਦਾ ਐਗਰੀਗੇਟ ਫੰਕਸ਼ਨਸ ਦੇ ਵਿੱਚ ਸਾਡੀ ਜਿਹੜੀ ਸੈਕਿੰਡ ਅਗਰ ਥਰਡ ਕਾਲਮ ਆਪਾਂ ਕਰਨਾ ਚਾਹੁੰਦੇ ਆ ਤਾਂ ਦੈਨ ਵੀ ਹੈਵ ਟੂ ਅੰਡਰਸਟੈਂਡ ਕਿ ਉਹਨੂੰ ਕਿਸ ਤਰ੍ਹਾਂ ਗਰੁੱਪਿੰਗ ਕਰਨੀ ਹੈਗੀ। ਸੋ ਵੀ ਵਿਲ ਅੰਡਰਸਟੈਂਡ ਦਿਸ। ਸੋ ਅਗਰ ਆਪਾਂ ਮੈਂ ਲਿਖਦਾ ਇੱਥੇ ਗਰੁੱਪ ਬਾਈ, ਸੋ ਇਹਦੀ ਇੱਕ ਐਗਜ਼ਾਮਪਲ ਆਪਾਂ ਬਹੁਤ ਚੰਗੇ ਤਰੀਕੇ ਨਾਲ ਕਰਾਂਗੇ ਪ੍ਰੋਡਕਟ, ਠੀਕ ਹੈ। ਸੋ ਪ੍ਰੋਡਕਟ ਦੇ ਹਿਸਾਬ ਨਾਲ ਇੱਕ ਹਰੇਕ ਦੀ ਮਿਨੀਮਮ ਕਾਸਟ ਆ ਗਈ, ਠੀਕ ਹੈ। ਅਗਰ ਲੈਟਸ ਸੇ ਇੱਥੇ ਟੀ ਜਿਹੜੇ ਹੈਗੇ ਤੇ 2 ਵੈਲਿਊਜ਼ ਹੈਗੀਆਂ, ਠੀਕ ਹੈ, 50 ਸੋ ਆਈ ਵਿਲ ਡੂ ਵਨ ਥਿੰਗ, ਇੱਥੇ ਮੈਂ ਕਰ ਦਿੰਦਾ 100 ਕਰ ਦਿੰਦਾ, ਠੀਕ ਹੈ, ਅਪਡੇਟ ਕਰ ਦਿੰਦਾ ਤੇ ਇਹਦੇ ਵਿੱਚ ਕੀ ਹੁੰਦਾ ਸੇਵ ਕਰ ਦਿੰਦੇ ਆਪਾਂ, ਠੀਕ ਹੈ। ਸੋ ਇਫ ਵੀ ਵਿਲ ਰਨ ਦਿਸ, ਠੀਕ ਹੈ, ਤਾਂ ਇੱਥੇ ਟੀ ਦੀ ਆਪਾਂ ਦੇਖੀਏ ਤਾਂ ਇੱਕੋ ਹੀ ਵੈਲਿਊ ਆਈ ਹੈ, ਦੇਰ ਇਜ਼ ਨੋ ਅਦਰ ਵੈਲਿਊ ਜਿਹੜੀ ਕਿ 100 ਸੀਗੀ। ਸੋ ਦੈਟ ਮੀਨਸ ਕਿ ਤੁਹਾਡੀ ਮਿਨੀਮਮ ਕਾਸਟ ਆ ਗਈ ਅਕੋਰਡਿੰਗ ਟੂ ਦਾ ਪ੍ਰੋਡਕਟ, ਠੀਕ ਹੈ। ਸੋ ਦੈਟ ਮੀਨਸ ਕਿ ਜਿਹੜਾ ਪ੍ਰੋਡਕਟ ਹੈਗਾ ਇੱਥੇ, ਸੋ ਡਿਫਰੈਂਟ ਪ੍ਰੋਡਕਟਸ ਦੇ ਬੇਸਿਸ ਦੇ ਉੱਤੇ ਕੈਟੇਗਰਾਈਜੇਸ਼ਨ ਹੋ ਗਈ ਹੁਣ ਇੱਥੇ, ਠੀਕ ਹੈ। ਤੁਸੀਂ ਗਰੁੱਪ ਬਾਈ ਪ੍ਰੋਡਕਟ ਕੀਤਾ ਤੇ ਉਹ ਕੀ ਕਰੇਗਾ, ਹਰ ਇੱਕ ਪ੍ਰੋਡਕਟ ਨੂੰ ਐਜ਼ ਅ ਡਿਫਰੈਂਟ ਐਂਟੀਟੀ, ਡਿਫਰੈਂਟ ਟੇਬਲ ਲਏਗਾ ਤੇ ਉਹਦੇ ਵਿੱਚੋਂ ਮਿਨੀਮਮ ਕਾਸਟ ਕੱਢਣ ਦੀ ਕੋਸ਼ਿਸ਼ ਕਰੇਗਾ, ਠੀਕ ਹੈ। ਸੋ ਦੈਟ ਮੀਨਸ ਕਿ ਅਗਰ ਇੱਥੇ ਮੈਂ ਦੇਖਾਂ ਕੈਟੇਗਰੀ ਵਾਈਜ਼, ਉਹ ਤੁਸੀਂ ਕਹਿੰਦੇ ਹੋ ਕਿ ਕੈਟੇਗਰੀ ਵਾਈਜ਼ ਇਹ ਹੈਗਾ ਪੂਰੇ ਟੇਬਲ ਦਾ ਮਿਨੀਮਮ ਕਾਸਟ, ਠੀਕ ਹੈ। ਅਗਰ ਤੁਸੀਂ ਕਹਿੰਦੇ ਹੋ ਕੈਟੇਗਰੀ ਵਾਈਜ਼ ਮੈਨੂੰ ਪਤਾ ਲੱਗੇ, ਸੋ ਇੱਥੇ ਲਿਖਦੇ ਹਾਂ ਗਰੁੱਪ ਬਾਏ ਕੈਟੇਗਰੀ, ਠੀਕ ਹੈ। ਸੋ ਹੁਣ ਇੱਥੇ ਕੀ ਹੋਏਗਾ, ਸੋ ਵੀ ਵਿਲ ਮੂਵ ਔਨ ਟੂ ਦੀ ਟੇਬਲ ਫਸਟ। ਇੱਥੇ ਈ ਟੇਬਲ ਕਿਹੜੇ ਹੈਗੇ ਅਗਰ ਮੈਂ ਇਹਨੂੰ ਸੌਰਟ ਕਰ ਲਵਾਂ, ਠੀਕ ਹੈ। ਸੋ ਸੌਰਟ ਹੋ ਗਿਆ ਤੇ ਈ ਟੇਬਲ 'ਚ ਕੈਟੇਗਰੀ ਕੀ ਆ, ਡਰਿੰਕਸ ਦੀ ਕੈਟੇਗਰੀ ਇੱਕ ਹੀ ਆ, 100 ਆਏਗਾ। ਈ ਟੇਬਲ ਹੈਗੇ 3, ਟੋਟਲ ਕਾਸਟ ਕੱਟ ਕੇ ਹੈਗੀ 50 ਚਿਪਸ, ਉਹ ਆ ਜਾਣਗੇ, ਠੀਕ ਹੈ। ਦੈਨ ਯੂਟਿਲਿਟੀ ਜਿਹੜੀ ਹੈਗੀ ਆ, ਯੂਟਿਲਿਟੀ ਵਾਈਜ਼ 50 ਵੈਲਿਊ ਜਿਹੜੀ ਸਭ ਤੋਂ ਘੱਟ ਹੈਗੀ ਆ ਟੀ ਦੀ, ਉਹ ਆ ਜਾਏਗੀ, ਠੀਕ ਹੈ। ਤਾਂ ਟੀ ਸ਼ਰਟ ਦੀ, ਸੋ ਦੈਟ ਮੀਨਸ ਕਿ ਇੱਥੇ ਜਿੰਨੀਆਂ ਕੈਟੇਗਰੀਜ਼ ਹੈਗੀਆਂ ਉਨੀਆਂ ਮਿਨੀਮਮ ਵੈਲਿਊਜ਼ ਆਉਣੀਆਂ ਚਾਹੀਦੀਆਂ, ਦੈਟ ਇਜ਼ 4, ਠੀਕ ਹੈ, ਠੀਕ ਹੈ। ਹੁਣ ਇਹਦੀ ਮੈਕਸ ਵੈਲਿਊ, ਠੀਕ ਹੈ। ਸੋ ਦਿਸ ਵਿਲ ਬੀ ਯੂਟਿਲਿਟੀ ਦੀ ਮੈਕਸ ਵੈਲਿਊ ਕੀ ਹੈਗੀ ਆ 1000। ਸੋ ਈ ਟੇਬਲ ਹੈਗਾ 1600, ਵੀ ਹੈਵ 1600, ਵੇਰੀਏਬਲ ਹੈਗਾ 800 ਸੀਗਾ, ਇਹਦਾ 100 ਸੀਗਾ, ਠੀਕ ਹੈ। ਸੋ ਥੀਸ ਆਰ ਦ ਵੈਲਿਊਜ਼। ਨੈਕਸਟ ਇਜ਼ ਸਮ। ਹੁਣ ਕੈਟੇਗਰੀ ਵਾਈਜ਼ ਸਾਰੇ ਸਮ ਹੋ ਜਾਣਗੇ, ਠੀਕ ਹੈ। ਯੂਟਿਲਿਟੀ ਦੇ ਵਿੱਚ ਕੀ ਆਇਆ ਸੀਗਾ ਸਭ ਤੋਂ ਜ਼ਿਆਦਾ 2000, 2600, 2750, 2750 ਆ ਗਿਆ ਇੱਥੇ, 800, 100 ਐਂਡ 1850। ਇੱਥੇ ਕਰਦੇ ਹਾਂ ਆਪਾਂ ਕਾਊਂਟ, ਇੱਥੇ ਆਪਾਂ ਕਰ ਦਿੰਦੇ ਹਾਂ ਆਈਡੀ ਦੇ ਉੱਤੇ ਆਪਾਂ ਕਾਊਂਟ ਲਗਾਉਂਦੇ ਹਾਂ, ਠੀਕ ਹੈ। ਸੋ ਠੀਕ ਹੈ, ਸੋ ਇੱਥੇ ਆਪਾਂ ਕੀ ਕਰਾਂਗੇ, ਇੱਥੇ ਆਪਾਂ ਕਰਾਂਗੇ ਐਵਰੇਜ ਆਫ ਟੋਟਲ ਕਾਸਟ। ਤੇ ਹੁਣ ਆਪਾਂ ਇੱਥੇ ਕੀ ਯੂਜ਼ ਕਰਾਂਗੇ, ਏਲੀਅਸਿੰਗ ਐਵਰੇਜ ਕਾਸਟ, ਠੀਕ ਹੈ। ਸੋ ਹੁਣ ਆਪਾਂ ਇੱਥੇ ਕੀ ਕਰਾਂਗੇ, ਸੋ ਵੀ ਹੈਵ ਸਮਟਾਈਮਸ ਕੀ ਮੇਰਾ ਆਈਡੀਆ ਕੀ ਹੁੰਦਾ ਹੈ ਕਿ ਯੂ ਹੈਵ ਟੂ ਵੈਰੀਫਾਈ ਐਵਰੀਥਿੰਗ, ਠੀਕ ਹੈ। ਵੈਰੀਫਾਈ ਕਰੋ ਕਿ ਤੁਹਾਡਾ ਜਿਹੜਾ ਰਿਜ਼ਲਟ ਆ ਰਿਹਾ ਹੈਗਾ ਉਹ ਸਹੀ ਆ ਰਿਹਾ ਜਾਂ ਨਹੀਂ ਹੈਗਾ, ਠੀਕ ਹੈ। ਸੋ ਆਪਾਂ ਡਿਵਾਈਡ ਕਰ ਲਿਆ, ਆਪਾਂ ਐਵਰੇਜ ਕਾਸਟ ਮੈਨੂਅਲੀ ਔਰ ਮੈਨੂਅਲ ਵਿਦਾਊਟ ਫੰਕਸ਼ਨ, ਠੀਕ ਹੈ। ਆਪਾਂ ਇੱਥੇ ਕੋਈ ਫੰਕਸ਼ਨ ਯੂਜ਼ ਕਰ ਰਹੇ which is the average function without average function. This is some just a
ट्रिक टू टेल यू कि इस तरह भी आप कर सकते हैं, ठीक है। सो एवरेज की बाय डिफॉल्ट की दे रहा इत्थे, ये डेसीमल ਜਿਹੜੇ ਹੈਗੇ ਆ ਪੂਰਾ ਡੈਸੀਮਲੀ ਕਰੈਕਟ ਦੇ ਰਿਹਾ। ਇਹ ਕੀ ਕਰ ਰਿਹਾ, ਇਹਦੀ ਲੋਅਰ ਲਿਮਿਟ ਕਰ ਰਿਹਾ ਹੈਗਾ, ਠੀਕ ਹੈ। ਤਾਂ 16.16 ਉਹਨੂੰ 6.16 ਲੋਅਰ ਵੈਲਿਊ ਫਲੋਰ ਵੈਲਿਊ ਕਰ ਰਿਹਾ ਹੈਗਾ, ਠੀਕ ਹੈ। तो अगर आप इनू एवरेज नू भी अगर आप करना है तो देयर आर डिफरेंट फंक्शंस ਜਿਹੜੇ कि होंगे सील वैल्यू ते फ्लोर वैल्यू, ठीक है। सो इत्थे अगर मैं पाना फ्लोर, ठीक है, सो दिस विल गिव यू अ सिंटैक्स एरर। ओके, सिंटैक्स एरर की आ रहेगा नियर एज। ओके, सो ਆਪਾਂ ਇਹਦੇ ਵਿੱਚ ਕੀ ਕੀਤਾ ਸੀਗਾ, ਆਪਾਂ ਰੀਨੇਮਿੰਗ ਨੂੰ ਵੀ ਕੰਸੀਡਰ ਕਰ ਲਿਆ, ਬਟ ਵੀ ਡੋਂਟ ਹੈਵ ਟੂ ਕੰਸੀਡਰ ਇਟ। ਤੇ ਸਾਡਾ ਜਿਹੜੀ ਹੈਗੀ ਵੈਲਿਊਜ਼ ਮੈਚ ਕਰ ਰਹੀ ਹੈ, ਠੀਕ ਹੈ। ਹੁਣ ਅਗਰ ਮੈਂ ਇੱਥੇ ਸੀਲ ਕਰ ਦਿੰਦਾ ਸੀਲ ਵੈਲਿਊ ਜਿਹੜੀ ਹੈਗੀ ਆ, ਸੋ ਇਹਦੇ 'ਚ ਕੀ ਹੋਏਗਾ, ਉਹਦੀ ਅਪਰ ਵੈਲਿਊ ਜਿਹੜੀ ਹੈਗੀ ਆ ਉਹ ਤੁਹਾਡੀ ਵੈਲਿਊ ਜਿਹੜੀ ਹੈਗੀ ਉਹ ਆ ਜਾਏਗੀ, ਠੀਕ ਹੈ। ਸੋ ਫਲੋਰ ਦਾ ਮਤਲਬ ਕੀ ਹੈਗਾ ਕਿ ਇਫ ਇਟ ਇਜ਼ ਅ ਡੈਸੀਮਲ ਵੈਲਿਊ ਤਾਂ ਫਲੋਰ ਦਾ ਮਤਲਬ ਕੀ ਹੈਗਾ ਨਿਚਲੀ ਵੈਲਿਊ, ਸੀਲ ਦਾ ਮਤਲਬ ਹੈਗਾ ਅਪਰ ਵੈਲਿਊ, ਠੀਕ ਹੈ। ਸੋ ਦਿਸ ਇਜ਼ योर फंक्शन। ਹੁਣ ਆਪਾਂ ਚੱਲਦੇ ਹਾਂ ਨਵੀਂ ਚੀਜ਼ ਦੇ ਉੱਤੇ, ਠੀਕ ਹੈ। ਹੁਣ ਆਪਾਂ ਕੀ ਕਰਦੇ ਹਾਂ, ਸੋ ਵੀ ਵਿਲ ਜਸਟ ਹੈਵ ਨਲ ਵੈਲਿਊ, ਠੀਕ ਹੈ। ਹੁਣ ਇੱਥੇ ਕੀ ਕੀਤਾ ਆਪਾਂ, ਨਲ ਵੈਲਿਊ ਪਾਤੀ, ਦਿਸ ਵਿਲ ਬੀ ਰਿਫਰੈਸ਼ਡ। ਹੁਣ ਇੱਥੇ ਸਾਡੀ ਟੀ ਦੀ ਇੱਕ ਵੈਲਿਊ ਨਲ ਆ ਗਈ, ਠੀਕ ਹੈ। ਇਟ ਵਿਲ ਮੇਕ ਮੋਰ ਥਿੰਗਸ ਕਲੀਅਰ। ਸੋ ਕੰਮ ਮੇਰਾ ਕੀ ਹੈਗਾ, ਟੂ ਮੇਕ ਯੂ ਅੰਡਰਸਟੈਂਡ ਕਿ ਇਹ ਚੀਜ਼ ਜਿਹੜੀ ਹੈਗੀ ਕਿਵੇਂ ਸਿੱਖ ਸਕਦੇ ਹਾਂ, ਠੀਕ ਹੈ। ਸੋ ਪ੍ਰੋਡਕਟ ਵਾਈਜ਼ ਚੱਲਦੇ ਹਾਂ। ਓਕੇ, ਟੀ ਦੀ ਜਿਹੜੀ ਵੈਲਿਊ ਹੈਗੀ, ਸਮ ਇਜ਼ 100, ਓਕੇ। ਸਮ ਕੀ ਕਹਿੰਦੇ ਆਪਾਂ, ਟੀ ਦਾ ਸਮ ਹੈਗਾ 100, ਨਲ ਪਲੱਸ 100 ਇਜ਼ 100, ਠੀਕ ਹੈ। ਹੁਣ ਇੱਥੇ ਕਾਊਂਟ ਕੀ ਆ ਰਿਹਾ ਹੈਗਾ, 2 ਆ ਰਿਹਾ, ਸੋ ਦੈਟ ਮੀਨਸ ਇਟ ਇਜ਼ ਕਾਊਂਟਿੰਗ ਦ ਨਲ ਵੈਲਿਊਜ਼ ਐਜ਼ ਵੈਲ ਐਜ਼ ਦ ਓਰੀਜਨਲ ਵੈਲਿਊ, ਠੀਕ ਹੈ। ਕਾਊਂਟ ਦੇ ਧਿਆਨ ਦਿਓ, ਕਾਊਂਟ ਇੱਥੇ 2 ਆ ਰਿਹਾ। ਨਾਓ ਐਵਰੇਜ ਕੋਸਟ, ਹੁਣ ਜਦੋਂ ਆਪਾਂ ਇੱਥੇ ਫੰਕਸ਼ਨ ਲਗਾਇਆ ਐਵਰੇਜ ਕੋਸਟ, ਉਹ ਕੀ ਆ ਰਹੀ ਹੈ 100, ਸੋ ਦੈਟ ਮੀਨਸ ਕਿ ਇੱਥੇ ਐਵਰੇਜ ਵੈਲਿਊ ਕੀ ਆਣੀ ਚਾਹੀਦੀ ਸੀਗੀ 100 ਪਲੱਸ ਆਈਡਲੀ ਕੀ ਹੋਣਾ ਚਾਹੀਦਾ, ਕਾਊਂਟ ਅਗਰ 2 ਹੈਗਾ ਤਾਂ 100 ਪਲੱਸ ਨਲ ਇਟ ਸ਼ੁੱਡ ਬੀ 100 ਡਿਵਾਈਡਡ ਬਾਈ 250। ਦੈਟ ਮੀਨਸ ਕਿ ਜਿਹੜਾ ਸਾਡਾ ਐਵਰੇਜ ਕੋਸਟ ਵਿਦਆਊਟ ਫੰਕਸ਼ਨ ਇਹ ਆਪਾਂ ਕੱਢ ਰਹੇ, ਇਹ ਸਾਡਾ 50 ਆ ਰਿਹਾ, ਐਂਡ ਯੋਰ ਐਵਰੇਜ ਫੰਕਸ਼ਨ ਜੋ ਕਿ ਤੁਸੀਂ ਯੂਜ਼ ਕੀਤਾ ਹੈਗਾ ਇਨਬਿਲਟ ਫੰਕਸ਼ਨ, that is not considering the null values. So average is not considering null values, ठीक है। So this difference you have to understand, ये बहुत important है इस चीज़ वास्ते understand करने कि how it is being done, ठीक है। क्योंकि comparison ਦੇ ਵਿੱਚ ਸਾਡਾ ਇਹੀ ਚੀਜ਼ਾਂ ਆਉਂਦੀਆਂ ਕਿ ਜਦੋਂ ਆਪਾਂ फाइनेंशियल डेटा ਦੇ ਉੱਤੇ ਕੰਮ ਕਰਦੇ ਆ, these things have to be considered very effectively, ਕਿਉਂਕਿ ਕੁਝ ਵੀ ਕੈਲਕੂਲੇਸ਼ਨ ਹੁੰਦਾ ਹੈ ਤਾਂ ਰੀਕਨਸੀਲੀਏਸ਼ਨ ਦੇ ਵਿੱਚ ਬਹੁਤ ਪ੍ਰੋਬਲਮਸ ਆਉਂਦੀਆਂ ਨੇ। ਸੋ ਯੂ ਹੈਵ ਟੂ ਅੰਡਰਸਟੈਂਡ ਥੀਸ ਫੰਕਸ਼ਨਸ ਕੀ ਆਰ ਦੇ ਕੰਸੀਡਰਿੰਗ ਨਲ ਵੈਲਿਊਜ਼, ਜਾਂ ਤਾਂ ਤੁਸੀਂ ਕੀ ਕਰ ਸਕਦੇ ਹੋ, ਨਲ ਵੈਲਿਊਜ਼ ਬਿਲਕੁਲ ਹਟਾ ਹੀ ਦਿਓ, ਠੀਕ ਹੈ। ਗਰੁੱਪ ਬਾਈ ਪ੍ਰੋਡਕਟ, ਇੱਥੇ ਆਪਾਂ ਕੀ ਕਰਦੇ ਹਾਂ, ਵੇਅਰ ਟੋਟਲ ਕਾਸਟ ਇਜ਼ ਨਾਟ ਨਲ, ਮੈਂ ਕੰਸੀਡਰ ਹੀ ਨਹੀਂ ਕਰ ਰਿਹਾ, ਠੀਕ ਹੈ। ਮੈਂ ਇੱਥੇ ਪਹਿਲੇ ਫਿਲਟਰ ਲਗਾਤਾ ਹੋਇਆ ਕਿ ਆਈ ਐਮ ਨਾਟ ਕੰਸੀਡਰਿੰਗ ਨਲ ਵੈਲਿਊਜ਼। ਤਾਂ ਹੁਣ ਇੱਥੇ ਕੀ ਆ ਰਿਹਾ, ਦੋਨੋਂ ਐਵਰੇਜ ਫੰਕਸ਼ਨ ਜਿਹੜੇ ਹੈਗੇ ਉਹ ਸੇਮ ਆ ਰਹੇ ਫॉर द टी ਵੈਲਿਊ, ਠੀਕ ਹੈ। So that is the difference. Okay, so far so good. So now you can play around with the functions and null values. तो तुसी बाकी examples भी बाकी functions ਦੇ ਨਾਲ ਵੀ compare कर सकते हो कि how this null value changes, ठीक है। So next thing is wildcards. Okay, so select star. Okay, we will have some kind of on the product. So product from Punjabi schema dot monthly expenses. Okay, where product, okay, like, ठीक है। ਹੁਣ ਇੱਥੇ ਹੀ ਕਰੂੰਗਾ, ਮੈਂ ਕਹਿੰਦਾ ਕਿ ਟੀ ਤੋਂ ਬਾਅਦ ਜਿਹੜੇ ਵੀ ਸਪੈਲਿੰਗਸ ਹੈਗੇ ਆ ਉਹ ਮੇਰੇ ਕੋਲ ਆ ਜਾਣ, ਠੀਕ ਹੈ। ਸੋ ਓਕੇ, ਸੋ ਅਗੇਨ ਮਿਸਟੇਕ ਇਜ਼ ਡਬਲ ਕੋਟਸ, ਠੀਕ ਹੈ। ਸੋ ਇੱਥੇ ਕੀ ਆ ਗਿਆ, ਟੀ-ਸ਼ਰਟਸ ਆ ਗਏ, ਟੀ ਆ ਗਈ, ਵੈਰੀ ਗੁੱਡ। ਸੋ ਥੀਸ ਆਰ ਓਕੇ, ਸੋ ਥੀਸ ਆਰ ਦ things which we have got, ठीक है। now ਇੱਥੇ ਕੀ ਕਹਿ ਰਿਹਾ ਮੈਂ, ਇਸ ਤੋਂ ਬਾਅਦ ਇੱਕ ਕਰੈਕਟਰ ਆਣਾ ਚਾਹੀਦਾ, and then there will be, so it's the same result ਆਏਗਾ, ਠੀਕ ਹੈ। so ਇੱਥੇ ਮੈਂ ਕੀ ਕਹਿਣਾ, ਇਹ ਜਿਹੜਾ ਹੈਗਾ ਟੀ ਦੇ a ਦੇ ਵਿੱਚ ਮਤਲਬ it should end with a, ਠੀਕ ਹੈ। so ਇੱਥੇ ਕੀ ਹੋ ਜਾਏਗਾ, ਟੀ-ਸ਼ਰਟ ਹਟ ਜਾਏਗਾ because t-shirt doesn't end with a, so that means ਕਿ t followed by any characters and
then ending with A, ठीक है। ਹੁਣ ਇਹਦੇ ਵਿੱਚ ਕੀ ਕਹਿੰਦਾ ਹੈਗਾ ਮੈਂ ਕਿ ending with A but starting with any character। ਸੋ ਆਟਾ ਸਾਡੇ ਕੋਲ ਹੈਗਾ ਜਿਹੜਾ starts with A double T, ਉਸ ਤੋਂ ਬਾਅਦ end ਕਰਦਾ ਹੈਗਾ A ਦੇ ਨਾਲ, ਠੀਕ ਹੈ। ਸੋ ਓਕੇ, ਸੋ ਇਹਦੇ ਵਿੱਚ ਕੀ ਕਹਿਣਾ ਹੈਗਾ ਮੈਂ 4 ਲੈਟਰ ਦਾ ਵਰਡ ਹੈਗਾ starts with A ends with A, ਇਹ ਇੱਥੇ ਆ ਜਾਏਗਾ ਆਟਾ, ਠੀਕ ਹੈ, ਬਿਕੋਜ਼ ਇੱਥੇ ਕੋਈ ਵੀ ਵਰਡ ਆ ਸਕਦਾ, ਠੀਕ ਹੈ। ਟੀ ਦੇ ਵਿੱਚ ਆਪਾਂ ਕੀ ਕਰ ਸਕਦੇ ਹਾਂ, TBA, ਠੀਕ ਹੈ, ਇਹਨੂੰ ਆਪਾਂ ਸੇਵ ਕਰ ਲੈਂਦੇ ਹਾਂ। ਸੋ ਆਈ ਵਿਲ ਸੇ ਕਿ ਓਕੇ, ਸੋ ਪ੍ਰੋਡਕਟ ਲਾਈਕ T_A, ਸੋ ਦੈਟ ਮੀਨਸ ਕਿ ਇੱਥੇ ਕੋਈ ਵੀ ਆ ਸਕਦਾ, E A ਆ ਸਕਦਾ, BA ਆ ਸਕਦਾ। ਸੋ ਐਨੀ ਵਨ ਕਰੈਕਟਰ ਕੈਨ ਬੀ ਅ ਡਿਫਰੈਂਟ ਵਨ ਬਿਟਵੀਨ T and A। ਸੋ ਇਹ ਕੀ ਹੁੰਦਾ ਹੈ, ਸਾਡੇ ਵਾਈਲਡ ਕਾਰਡਸ ਹੁੰਦੇ, ਠੀਕ ਹੈ। ਸੋ ਨੈਕਸਟ ਥਿੰਗ ਇਜ਼ SQL operators, ਠੀਕ ਹੈ। ਸੋ SQL operators ਦੇ ਵਿੱਚ ਕੀ ਹੁੰਦਾ ਹੈਗਾ ਕਿ there is a range defined, okay, range define ਕਰਦੇ ਆਪਾਂ। so let's say ਕਿ I want to select products which are, so let's say ਮੈਨੂੰ ਕੀ product ID ਚਾਹੀਦੀ ਹੈ of the products in ਕਿਹੜੇ ਚਾਹੀਦੇ ਹੈਗੇ ਆ, ਸਾਨੂੰ ਚਾਹੀਦਾ ਆਟਾ ਚਾਹੀਦਾ, ਉਹਦੀ product ID T, ਤੇ ਹੋਰ ਕੀ ਚਾਹੀਦਾ ਹੈਗਾ ਆਪਾਂ ਨੂੰ, what we can have, chocolate, coffee ਲੈ ਲੈਂਦੇ ਚਲੋ, ਠੀਕ ਹੈ। ਸੋ ਇਹਨਾਂ ਦੀ ਓਕੇ where ID in, where product in, ਵੀ ਇੱਥੇ ਆਪਾਂ ਪ੍ਰੋਡਕਟ ਦਾ ਨੇਮ ਪਾਣਾ ਹੈਗਾ, ਠੀਕ ਹੈ। ਸੋ ਪ੍ਰੋਡਕਟ ਇਨ ਦਿਸ। ਸੋ ਤੇ ਪ੍ਰੋਬਲਮ ਕੀ ਹੈ ਗਿਆ, ਕੋਡਸ, ਠੀਕ ਹੈ। ਸੋ ਨਾਓ ਯੋਰ ਠੀਕ ਹੈ, ਸਾਡੇ ਕੋਲ ਆ ਚੀਜ਼ ਆ ਗਈ। ਸੋ ਇੱਥੇ ਪ੍ਰੋਡਕਟਸ ਦੇ ਆਪਾਂ ਨੇਮ ਵੀ ਲਿਖ ਦਿੰਦੇ ਹਾਂ, ਠੀਕ ਹੈ। ਪ੍ਰੋਡਕਟ ਵੀ ਆ ਗਏ ਸਾਡੇ ਕੋਲ, ਕਿਹੜੇ ਪ੍ਰੋਡਕਟ ਦੀ ਕਿਹੜੀ ID ਹੈਗੀ ਹੈ, ਓਕੇ। ਸੋ ਵੀ ਹੈਵ ਆਟਾ, ਕਾਫੀ, ਟੀ, ਜੋ ਕਿ ਆਪਾਂ ਉਹਦੇ ਵਿੱਚ ਕੀਤਾ ਸੀ, ਠੀਕ ਹੈ। ਸੋ ਦੈਟ ਮੀਨਸ ਕਿ ਪ੍ਰੋਡਕਟ ਇਨ any of the values, so any of the values can be atta, tea or coffee, ਠੀਕ ਹੈ। ਸੋ ਇਹਨੂੰ ਆਪਾਂ ਅਗਰ ਚੇਂਜ ਕਰ ਦਈਏ ਟੀ ਦੇ ਵਿੱਚ ਦੁਬਾਰਾ ਐਂਡ ਵੀ ਰਨ ਆਰ ਸਕ੍ਰਿਪਟ, ਸੋ ਇਹਦੇ ਵਿੱਚ ਕੀ ਆਉਂਦਾ ਸਾਡੇ ਕੋਲ 4 rows ਆ ਗਏ ਵਿਦ ਪ੍ਰੋਡਕਟ ਐਸ ਟੀ, ਠੀਕ ਹੈ, ਅੰਡਰਸਟੂਡ। ਸੋ ਨੈਕਸਟ ਥਿੰਗ ਇਜ਼ ਸਾਡੇ ਕੋਲ ਆਉਂਦਾ ਹੈਗਾ ਬਿਟਵੀਨ ਆਪਾਂ ਕੀ ਕਹਿੰਦੇ ਹਾਂ ਹੁਣ ਇੱਥੇ ਕੀ ਆਪਾਂ ਕਰਦੇ ਹਾਂ ਬਿਟਵੀਨ what we can say 1000 to 400 to 1000, your between operator works between 400 and 1000। ਸਾਨੂੰ ਪਤਾ ਨਹੀਂ ਹੈਗਾ to verify, let's do total cost, ਠੀਕ ਹੈ, and now we will run it, no, we don't want error, there is missing open column, yes। so now total cost ਕੀ ਆਪਾਂ ਕਰ ਰਹੇ ਹਾਂ 4000 and 400 and 1000 inclusive। ਮੈਂ ਕਿਹਾ ਸੀਗਾ inclusive word means ਕਿ ਅਗਰ ਉਹ ਵੈਲਿਊ ਜਿਹੜੀ ਹੈਗੀ ਆ ਉਹ ਰਿਜ਼ਲਟ ਦੇ ਵਿੱਚ ਆਏਗੀ। ਲੈਟਸ ਸੇ ਕਿ ਇੱਥੇ ਸਪੀਕਰ ਹੈਗਾ ਨਾ 1000 ਦਾ, ਤਾਂ ਮੈਂ ਇੱਥੇ 1000 ਕੀਤਾ, ਤਾਂ ਦੈਟ ਮੀਨਸ ਕਿ 1000 ਵਿਲ ਬੀ ਇਨਕਲੂਡਡ। ਸੋ ਯੈਸ, ਸੋ ਦੈਟ ਵਾਜ਼ ਆਰ ਟੂਡੇਜ਼ ਲੈਕਚਰ। ਤਾਂ ਆਈ ਹੋਪ ਕਿ ਤੁਹਾਨੂੰ ਬਹੁਤ ਪਸੰਦ ਆਇਆ ਹੋਵੇਗਾ ਐਂਡ ਯੂ ਸ਼ੁੱਡ ਟਰਾਈ ਟੂ ਡੂ ਥੀਸ ਕੁਇਰੀਜ਼ ਔਨ ਯੋਰ ਓਨ। ਉਹਨੂੰ ਥੋੜਾ ਚੇਂਜ ਕਰਕੇ ਦੇਖੋ, ਉਹਨਾਂ ਨੂੰ ਥੋੜਾ ਜਿਹਾ ਕੀ ਕਹਿੰਦੇ ਆਪਣੇ ਹਿਸਾਬ ਨਾਲ ਡੇਟਾਬੇਸ ਚੇਂਜ ਕਰਕੇ ਦੇਖੋ ਐਂਡ ਯੂ ਜਸਟ ਲਰਨ ਹਾਊ ਟੂ ਪਲੇ ਵਿਦ ਦ ਡੇਟਾ ਸੈਟ। ਤੇ ਤੁਹਾਨੂੰ ਬਹੁਤ ਸਾਰੇ ਚੀਜ਼ਾਂ ਇੱਦਾਂ ਦੀਆਂ ਐਕਸਪਲੋਰ ਕਰਨ ਨੂੰ ਮਿਲਣਗੀਆਂ ਜਿਹੜੀਆਂ ਕਿ ਮੈਂ ਵੀ ਨਹੀਂ ਦੱਸ ਪਾਉਂਦਾ ਹੈਗਾ। ਐਂਡ ਇਫ ਯੂ ਫਾਈਂਡ ਆਊਟ ਸਮਥਿੰਗ ਕਿ ਇਹ ਚੀਜ਼ ਜਿਹੜੀ ਹੈਗੀ ਤੁਸੀਂ ਟਰਾਈ ਕੀਤੀ ਹੈ, ਦੈਨ ਯੂ ਆਰ ਏਬਲ ਟੂ ਫਾਈਂਡ ਇਟ, then you can share it with me on the YouTube channel। ਉਹਦੇ ਤੇ ਵੀਡੀਓਜ਼ ਦੇ ਨੀਚੇ ਤੁਸੀਂ ਕਮੈਂਟ ਕਰ ਸਕਦੇ ਹੋ so that other people can also see and experiment with that, ਠੀਕ ਹੈ। I hope you like this video, stay tuned for more, thank you। ਸੋ ਆਪਾਂ ਗੱਲ ਕੀਤੀ ਸੀ, ਆਪਾਂ ਵੀਡੀਓ ਦੇ ਐਂਡ ਦੇ ਵਿੱਚ ਗੱਲ ਕਰਾਂਗੇ the first rank। so the first rank which has most significant impact has been the artificial intelligence। ਹੁਣ ਕਿਉਂ ਇਹ ਇੰਨਾ ਜ਼ਿਆਦਾ ਇੰਪੈਕਟਫੁਲ ਆ ਰਿਹਾ ਹੈਗਾ ਸਾਡੀ ਲਾਈਫ ਦੇ ਵਿੱਚ, ਬਿਕੋਜ਼ it has revolutionized every domain। ਇਸ ਕੁਐਸਚਨ ਦਾ ਆਨਸਰ ਕੀ ਹੋਏਗਾ and it is readily available। not only this, AI ਜਿਹੜਾ ਹੈਗਾ ਸਾਡੇ ਮੈਡੀਕਲ ਐਡਵਾਂਸਿਸ ਦੇ ਵਿੱਚ ਕਾਫੀ ਕੰਮ ਆ ਰਿਹਾ, ਬਿਕੋਜ਼ ਡਾਇਗਨੋਸਿਸ ਜਿਹੜੇ ਹੈਗੇ ਉਹ AI ਦੇ ਨਾਲ ਕਾਫੀ ਬੈਟਰ ਹੁੰਦੇ ਜਾ ਰਹੇ ਆ। AI ਕੀ ਕਰਦਾ ਹੈ, ਸਾਡੇ ਪੈਟਰਨਸ ਨੂੰ ਰੈਕੋਗਨਾਈਜ਼ ਕਰਦਾ ਹੈ, ਸੋ ਇਟ ਟਰਾਈਜ਼ ਟੂ ਮਿਮਿਕ ਇਟ ਵਾਟ ਇਟ ਹੈਜ਼ ਲਰਨਡ ਜਸਟ ਲਾਈਕ ਅ ਹਿਊਮਨ ਬੀਇੰਗ। ਸੋ ਜਿੱਦਾਂ ਆਪਾਂ ਹਿਊਮਨ ਬੀਇੰਗਸ ਨੂੰ ਆਪਾਂ ਟ੍ਰੇਨ ਕਰਦੇ ਹਾਂ, ਇੱਕ ਛੋਟਾ ਜਿਹਾ ਬੱਚਾ ਹੁੰਦਾ ਹੈ ਤਾਂ ਉਹਨੂੰ ਆਪਾਂ ਟ੍ਰੇਨ ਕਰਦੇ ਹਾਂ ਕਿ ਯੂ ਹੈਵ ਟੂ ਡੂ ਦਿਸ, ਯੂ ਹੈਵ ਟੂ ਡੂ ਦਿਸ। Similarly, these models mimic the distribution of data।
ਕਿਵੇਂ ਡੇਟਾ ਦਾ ਬਿਹੇਵੀਅਰ ਕੀ ਹੈਗਾ, ਬਿਕੋਜ਼ ਹਿਊਮਨਸ ਲਈ ਡੇਟਾ ਐਨਾਲਾਈਜ਼ ਕਰਨਾ ਇਜ਼ ਅ ਵੈਰੀ ਡਿਫਿਕਲਟ ਟਾਸਕ ਜਦੋਂ ਸਾਡੇ ਕੋਲ ਡੇਟਾ ਬਹੁਤ ਜ਼ਿਆਦਾ ਹੁੰਦਾ। ਸੋ ਥੀਸ ਆਰ ਵੈਰੀ ਇੰਪੈਕਟਫੁਲ ਥਿੰਗਸ which are being introduced into our life। ਸਾਡੀ ਲਾਈਫ ਦੇ ਵਿੱਚ ਇਹ ਪ੍ਰੋਡਕਟਸ ਆਏ ਹੈਗੇ ਤੇ ਸਾਨੂੰ ਬਹੁਤ ਜ਼ਿਆਦਾ ਇਨਫਲੂਐਂਸ ਕੀਤਾ।